तो देख रहे हो जस्ट टीवी, मैं हाँ के पी सिंह। टू द पॉइंट विच बहस इस गल ते होवेगी कि विधानसभा विच बहस किस गल ते हुई है। जस्टिस रणजीत सिंह कमिशन की रिपोर्ट पेश हुई है, उस तो बाद बहस लिए एक वक्त रखा गया, वक्त वधाया गया। इस बहस के विचों श्रोमणी अकाली दल ते भारतीय जनता पार्टी के विधायकों ने बाईकाट कर दिता, उन्होंने वाकआउट कर लिया। तो कांग्रेस से आम आदमी पार्टी के विधायक उत्थे बैठे से, लोक इंसाफ पार्टी के विधायक उत्थे बैठे सीगे, ते आपस में थोड़ी बहुत बहस भी हुई। पर इस बहस में निकलिया कि CBI तो केस वापस लिते जान, ते SIT बना के इन्हां केसां की जाँच की जाए, तो एक दूजे के उत्ते हमले भी बहुत किए गए। साडा सवाल एक ही है, बहस में बेपरदा कौन? साडे गए अकाली रुसके, जाओ गुरु सद के लियाओ प्या, सुना तो सही तुहाडियां करतूतां की ने। चर्चा गर्म हुई ते नतीजे नरम हुए, ये सारे ये गल कह रहे हैं, पर इस गल में दम किन्ना है? अच्छ बहस क्यों कर रहे हैं? बहस इस करके कर रहे हैं कि पंजाब विधानसभा के बहस हुई है। जस्टिस रणजीत सिंह कमिशन की रिपोर्ट से चर्चा हुई है, श्रोमणी अकाली दल भाजपा ने घट समा दिते जाने का विरोध करदिया वाकआउट करता, कांग्रसी विधायकों ने अपनी तकरीरों में बादल परिवार के निशाने लगाए, आप तो लोक इंसाफ पार्टी ने कैप्टन की रिपोर्ट टेबल करने की शलाघा की। आखिर में कैप्टन का बादलों खिलाफ शब्दी हमला होया, दोषियों को सज़ा देने का दावा किया गया। कैप्टन की तकरीर तो बाद तृप्त रजिंदर सिंह बाजवा ने मता पेश किया, तो बेअदबी कांड की जांच CBI की थां SIT तो कराने का मता सदन ने पास कर दिया। सवाल एक ही पुछांगे, सवाल ये पुछांगे, पंजाब विधानसभा में रणजीत सिंह कमिशन की रिपोर्ट से हुई बहस का सट्टा की है? इस चर्चा करांगे, खास पैनल साडा मौजूद है, उन्होंने तारुफ करा रहे। बहस में बेपरदा कौन होया, तो इस ते असी चर्चा करनी, इसे असी बहस करनी है कि आम आदमी पार्टी तो जसतेज सिंह है, जसतेज सिंह तुहाडा बहुत स्वागत है। सिंदर सिंह गिल श्रोमणी अकाली दल तो है, सिंदर सिंह गिल तुहाडा बहुत स्वागत है। डॉक्टर तारा सिंह संधू कांग्रेस तो है, डॉक्टर तारा सिंह संधू तुहाडा बहुत स्वागत है। तो कैप्टन चरण सिंह सिद्धू ये यूनाइटेड सिख मूवमेंट तो है, इन्हों का नाम बड़ा गूंजता रहा उत्थे, इस करके उन्होंने सद्या। वैसे ये बीमार से कुछ दिनों तो, इन्होंने जो किया है इस करके वो कितने भी जा नहीं पा रहे थे, तो हूँ इन्होंने प्रेस कॉन्फ्रेंस भी करती है, तो अपने इल्जाम से सफाई भी देती है। सिद्धू साहब, सब तो पहले तुहाडे तों शुरू करूँगा। सिद्धू साहब, सारा ताना बाणा तुसीं रचिया, तो उदू बाद बहस हुई है, तुहाडे ते इल्जाम लाया श्रोमणी अकाली दल ने। KP जी, मेरे ते ये इल्जाम लग्या कि 15 जून नूं सवेरे 6 बजे जज साहब रणजीत सिंह ते खैरा साहब ते PSO जज साहब दे ये मेरे घर आए, ते 4 घंटे साडी मीटिंग होई और जेड़ी सारी रिपोर्ट उत्थे तैयार होई। उस तो बाद 2 मीटिंगां होर होईयां, एक 18 नूं लास्ट मीटिंग होई जिंदे च रंधावा आया, ये आया, वो आया। मैनूं ऐ लगदा है कि जिवें छोटे छोटे बच्चे खेडदे ने ना, छोटे छोटे बच्चे ऐ बुखला गए ने, जां इन्हां दा कोई मैंटल संतुलन खराब हो गया। मैनूं ये दसो भी मैं एक इंटरमीडिएट पास हाँ, ओके, उस तो बाद मैं कमीशन लै गया, फौज चला गया, फौज मैं वापस आया। मैं कोई लीगल ल्यूमिनरी तो है नहीं कि जज हाई कोर्ट का मेरे घर आवे, मेरे तो रिपोर्ट ठीक करावे। तो रेडिकल कह रहे हो? नहीं, रेडी कहन जो मर्जी, मैं मतलब जज मेरे घर आया और रिपोर्ट मैं तैयार करवा रहा हाँ, मतलब मैं एडा लीगल ल्यूमिनरी हाँ कि हाई कोर्ट का जज भी मेरी गाइडेंस लै रहा। रेडिकल तो इस करके कहते हैं, जेड़ा इन्हों उंगली लाता ना, जेड़ा इन्हों के खिलाफ बोलता वो रेडिकल ने। मैं देश वास्ते लड़िया, हथ गुआया, 10 किलो खून मेरा डुलिया इस मुल्क वास्ते, मैं तो रेडिकल हाँ। ये जिन्होंने सारा पंजाब लुट लिया, 1500 बस, 1.5 करोड़ की एक बस है, 1500 करोड़ की होगी एक बस का, KP जी 5200 रुपया AC बस का रोज का टैक्स है सड़क पर चलन पर। आज बसा बहस नहीं कर रहे, सुनो मैं तो बसा बहस करनी, रेडिकल सवाल रेडिकल का, सवाल रेडिकल का। असी इन्हां दे सवाल उठाए जेड़े इन्हां ने सच्चे सौदे नाल, सिख मूवमेंट ने जेड़ा इन्हां ने सच्चे सौदे नाल सौदा किया 100 करोड़ का, और मुड़ के उन्हूं माफ़ किया श्री अकाल तख्त साहब तो। जो ह्यू एंड क्राई होया तो फिर इन्हां ने उन्हां नूं माफ़ीनामा फिर तोड़ता, फिर इन्हां ने एक फिल्म बनाई नानक शाह फकीर, सारा सौदा इन्हां दा बनाउण वाले, उन्हों अपलाई करने वाले, उत्थे जाके फिल्म नू देखने वाले, सर्टिफिकेशन देने वाले, श्रोमणी कमेटी ने सर्टिफिकेट दिता, अकाल तख्त के जथेदार ने फिल्म एप्रीशिएट की,
ਹਿੱਸੇ ਪਾਏ ਗਏ ਫਿਲਮ ਦੇ ਵਿੱਚ ਪ੍ਰੋਫਿਟ ਦੇ ਵਿੱਚ, ਪਰ ਜਦੋਂ ਨਸ਼ਰ ਹੋ ਗਿਆ ਕਿ ਲੋਕ ਗੱਲ ਪੈ ਗਏ ਕਹਿੰਦੇ ਇਹਨੂੰ ਕੰਡੇ ਨੂੰ ਪੰਥ 'ਚੋਂ ਛੇਕ ਦਿਓ, ਅਸੀਂ ਇਹ ਮੁੱਦਾ ਚੁੱਕਿਆ, ਅਸੀਂ ਇਸ ਕਰਕੇ ਤੁਹਾਡਾ ਵਿਰੋਧ ਹੋ ਰਿਹਾ, ਇਹ ਰੈਡੀਕਲ ਮੈਂ ਕਿਉਂ ਇਸ ਕਰਕੇ ਤੁਹਾਡਾ ਵਿਰੋਧ ਹੋ ਰਿਹਾ, ਇਸ ਕਰਕੇ ਮੈਨੂੰ ਰੈਡੀਕਲ ਬਣਾਇਆ ਜਾ ਰਿਹਾ ਅਤੇ ਜਿਹੜੇ ਲੁਟੇਰੇ ਨੇ ਉਹ ਦੇਸ਼ ਭਗਤ ਬਣੇ। ਠੀਕ ਹੈ, ਮੈਂ ਕੈਪਟਨ ਜਨਰਲ ਸਿੰਘ ਤੁਹਾਡੇ ਕੋਲ ਦੁਬਾਰਾ ਆਊਂਗਾ, ਇੱਕ ਸਵਾਲ ਦਾ ਮੈਨੂੰ ਜਵਾਬ ਹੋਰ ਦੇ ਦਿਓ। ਜਿਹੜੇ ਇਲਜ਼ਾਮ ਤੁਹਾਡੇ 'ਤੇ ਲੱਗੇ ਆ ਮੀਟਿੰਗਾਂ ਵਾਲੇ, ਸਾਰੀ ਡਿਟੇਲ ਮੇਰੇ ਕੋਲ ਪਈ ਹੈ, ਇਹ ਤੁਸੀਂ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰਦੇ ਜਾਂ ਇਹਨਾਂ ਵਿੱਚ ਕੁਛ ਦਮ ਹੈ? ਮੇਰੇ ਕੇ ਪੀ ਜੀ ਗੱਲ ਸੁਣੋ, ਜਿਹੜਾ ਤੁਸੀਂ ਟੈਲੀਫੋਨ ਕਰੋ, ਮੇਰੇ ਕੋਲ ਟਾਵਰ ਲੱਗਿਆ ਆਈਡੀਆ ਦਾ, ਉਹ ਆਈਡੀਆ ਦੇ CEO ਨੂੰ ਟੈਲੀਫੋਨ ਕਰੋ, ਕੀ ਉਹ ਤੁਹਾਨੂੰ ਡਿਟੇਲ ਦੇ ਸਕਦੇ ਕਾਲ ਡਿਟੇਲ? ਓਨਲੀ ਗੌਰਮੈਂਟ ਆਫ ਇੰਡੀਆ ਕੋਲ ਜਿਹੜਾ ਸਿਸਟਮ ਹੈ ਇਹਨਾਂ ਨੂੰ ਕਾਲ ਡਿਟੇਲ ਦੇਣ ਦਾ, ਕੀ ਗੌਰਮੈਂਟ ਆਫ ਇੰਡੀਆ ਤੋਂ ਬਾਦਲ ਸਾਹਿਬ ਨੇ ਲੈਣੇ? ਬਾਦਲ ਸਾਹਿਬ ਦੱਸਣ। ਠੀਕ ਹੈ, ਸਤਿੰਦਰ ਸਿੰਘ ਇਸ ਗੱਲ ਦਾ ਜਵਾਬ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਸਦਨ ਦੇ ਵਿੱਚ ਕਿਹਾ ਕਿ ਉਹ ਟਾਵਰ ਐਗਜ਼ਿਸਟ ਹੀ ਨਹੀਂ ਕਰਦੇ ਜਿਹੜੇ ਤੁਸੀਂ ਦੱਸੇ। KP ਜੀ, ਜਿਹੜਾ ਸਿੱਧੂ ਸਾਹਿਬ ਨੇ ਹੁਣੇ ਗੱਲ ਕੀਤੀ ਵੀ ਕਾਲ ਡਿਟੇਲ ਰਿਕਾਰਡ ਦੇਖਿਆ ਜਾਏ, ਪਹਿਲਾਂ ਤਾਂ ਇਹ ਗੱਲ ਹੈ ਵੀ ਕੀ CDR ਜਿਹੜੀ ਰਿਪੋਰਟ ਹੁੰਦੀ ਹੈ, ਕੀ ਅੱਜ ਕੱਲ੍ਹ ਦੀ ਜੁਡੀਸ਼ਰੀ ਉਸ ਚੀਜ਼ ਨੂੰ ਮੰਨ ਲੈਂਦੀ ਹੈ? ਜਾਂ ਕਈ ਇਹੋ ਜਿਹੇ ਕੇਸ ਅਸੀਂ ਦੇਖੇ ਹੈ ਜਿੱਥੇ ਕਾਲ ਡਿਟੇਲ ਰਿਕਾਰਡ ਜਦੋਂ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਉਹਦੇ ਬੇਸ 'ਤੇ ਕਈ ਕੇਸ ਹੱਲ ਹੋਏ ਨੇ। ਹੁਣ ਸਿੱਧੂ ਸਾਹਿਬ ਨੇ ਕੀਤੀ ਗੱਲ, ਇਹਨਾਂ ਨੇ ਬੜੇ ਐਲੀਗੇਸ਼ਨ ਲਾ ਤੇ, 1000 ਇਹਨਾਂ ਕੋਲ ਬੱਸਾਂ ਹੈ ਜੀ, 100 ਕਰੋੜ ਦੇ ਸੌਦੇ ਹੋ ਗਏ ਜੀ, ਕੋਈ ਤਾਂ ਨਵੀਂ ਗੱਲ ਸਾਨੂੰ ਸੁਣਨ ਨੂੰ ਮਿਲੇ? ਹਰ ਇੱਕ ਜਨਤਾ ਜਾਂ ਸਭ ਨੂੰ ਰੋਜ਼ ਆਹੀ ਗੱਲ ਸੁਣਨ ਨੂੰ ਮਿਲਦੀ ਹੈ ਜੀ, ਫਿਲਮ ਦਾ 100 ਕਰੋੜ ਦਾ ਇਹਨਾਂ ਨੇ ਸੌਦਾ ਕਰ ਲਿਆ, ਬੱਸਾਂ ਇਹਨਾਂ ਕੋਲ 1000 ਬੱਸਾਂ ਨੇ ਜੀ, ਇਹਨਾਂ ਨੇ ਹੋਟਲ ਕਰ ਲਏ ਜੀ, ਇਹਨਾਂ ਪਰ ਕਿਸੇ ਇੱਕ ਗੱਲ ਦਾ ਮੈਂ ਸਿੱਧੂ ਸਾਹਿਬ ਨੂੰ ਇੱਥੇ ਅੱਜ ਪੁੱਛ ਲੈਂਦਾ ਵੀ ਜਿਹੜੀ ਹੇਅਰ ਐਂਡ ਸੇ ਜੋ ਸਾਰੇ ਸੁਣ ਰਹੇ ਆ ਉਹੀ ਗੱਲ ਇਹਨਾਂ ਨੇ ਕੀਤੀ ਹੈ? ਰਿਪੋਰਟ ਦੇ ਵਿੱਚ ਵੀ ਜੱਜ ਸਾਹਿਬ ਨੇ ਅਖੀਰ 'ਚ ਇਹ ਲਿਖਿਆ ਵੀ ਇਹਨੂੰ ਹੋਰ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ, ਜੋ ਮੈਂ ਗੱਲਾਂ ਸੁਣੀਆਂ ਜਾਂ ਜਿਹੜੇ ਐਫੀਡੈਵਿਟ, ਹੁਣ ਰਾਮਪੁਰੇ ਫੂਲ ਤੋਂ ਸਾਬਕਾ MLA ਸੀ ਉਹ ਵੀ ਕਮਿਸ਼ਨ ਅੱਗੇ ਪੇਸ਼ ਹੋਏ ਜਲਾਲ ਸਾਹਿਬ, ਉਹ ਵੀ ਗੱਲਾਂ ਵੀ ਇਹ ਉੱਥੇ ਮੀਟਿੰਗ ਹੋਈ ਜੀ, ਫਿਰ ਉਹਨੇ ਐਂ ਕੀਤਾ ਜੀ, ਫਿਰ ਉਹਨੇ ਐਂ ਕੀਤਾ, ਇੰਨੀ ਸਟੋਰੀ ਨੂੰ ਦੇਖੋ, ਇਹਦੇ ਅਸੀਂ ਪਹਿਲੇ ਦਿਨ ਤੋਂ ਹੀ ਨਕਾਰਦੇ ਹਾਂ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਨਕਾਰਿਆ, ਕਿਉਂਕਿ ਇਹਦੇ ਸਕ੍ਰੀਨ ਰਾਈਟਰ, ਸਕ੍ਰਿਪਟ ਰਾਈਟਰ, ਪ੍ਰੋਡਿਊਸਰ, ਡਾਇਰੈਕਟਰ, ਇਸ ਰਿਪੋਰਟ ਨੂੰ ਤੁਸੀਂ ਨਕਾਰਦੇ ਪਏ ਹੋ, ਇੱਕ ਪਾਸੇ ਤੁਸੀਂ ਸਦਨ ਦੇ ਵਿੱਚੋਂ ਬਾਈਕਾਟ ਕੀਤਾ, ਤੁਹਾਨੂੰ ਸਮਾਂ ਘੱਟ ਦੇ ਰਹੇ ਆ, ਮੈਨੂੰ ਤਾਂ ਇੱਕ ਚੀਜ਼ ਸਮਝ ਨਹੀਂ ਆ ਰਹੀ, ਤੁਸੀਂ ਕਿਸੇ ਸਟੈਂਡ 'ਤੇ ਖੜੋ? ਦੇਖੋ ਸਮੇਂ ਦੀ ਜਿਹੜੀ ਗੱਲ ਸੀ, ਹੁਣ CM ਸਾਹਿਬ ਜੀ ਮੈਂ ਸੁਣ ਰਿਹਾ ਸਪੀਚ, ਉਹਨੇ ਕਿਹਾ ਜੀ 7 ਘੰਟੇ ਅਸੀਂ ਇਹਦੇ 'ਤੇ ਲਾਏ ਸਾਰੇ 'ਤੇ, ਜੇ ਤਾਂ ਆ ਹਾਊਸ ਆਫ ਦੀ ਫਲੋਰ 'ਤੇ ਸੀਕਰੇਸੀ ਨਾਲ ਰਿਪੋਰਟ ਆ ਜਾਂਦੀ, ਲੀਕ ਨਾ ਕੀਤੀ ਹੁੰਦੀ, ਫਿਰ ਤਾਂ ਅਸੀਂ ਉਹਨੂੰ ਸੁਣਦੇ ਅਤੇ ਉਹਦਾ ਅਸੀਂ ਜਵਾਬ ਵੀ ਦਿੰਦੇ। ਸਤਿੰਦਰ ਸਿੰਘ ਗਿੱਲ, ਨਹੀਂ ਤੁਸੀਂ ਇੱਕ ਪਾਸੇ ਗੱਲ ਕਹਿ ਰਹੇ ਹੋ, ਸੁਣ ਲਓ ਸਵਾਲ, ਸੁਣ ਲਓ ਮੇਰਾ, ਦੁਬਾਰਾ ਸੁਣ ਲਓ ਸਤਿੰਦਰ ਸਿੰਘ ਗਿੱਲ, ਇੱਕ ਪਾਸੇ ਤੁਸੀਂ ਕਿਹਾ ਕਿ ਇਹ ਰਿਪੋਰਟ ਨੂੰ ਅਸੀਂ ਨਕਾਰਦੇ ਹਾਂ, ਦੂਜੇ ਪਾਸੇ ਤੁਸੀਂ ਸਦਨ 'ਚੋਂ ਵਾਕਆਊਟ ਕੀਤਾ ਇਹ ਕਹਿ ਕੇ ਕਿ ਸਾਨੂੰ ਸਿਰਫ 14 ਮਿੰਟ ਦਿੱਤੇ ਜਾ ਰਹੇ ਆ, ਤੁਸੀਂ ਕਿਹੜੇ ਸਟੈਂਡ 'ਤੇ ਖੜੇ ਹੋ? ਅਸੀਂ ਤਾਂ ਬਿਲਕੁਲ ਸਹੀ ਸਟੈਂਡ 'ਤੇ ਕੜੇ ਵੀ 14 ਮਿੰਟ 'ਚ ਅਸੀਂ ਕੀ ਜਵਾਬ ਦੇ ਦਈਏ ਤੁਹਾਨੂੰ? ਨਾਲੇ ਰਿਪੋਰਟ ਨੂੰ ਨਕਾਰੀ ਜਾਂਦੇ, ਤੁਸੀਂ ਪਹਿਲਾਂ ਜਾਂਦੇ ਨਾ, ਜੇ ਨਕਾਰ ਰਹੇ ਹਾਂ ਤੇ ਝੂਠ ਦਾ ਜਵਾਬ ਦੇ ਉਸ ਵੇਲੇ ਸਪੀਕਰ ਸਾਹਿਬ ਟਾਈਮ ਦੇ ਰਹੇ ਸੀਗੇ, ਰਾਤ 12 ਵਜੇ ਤੱਕ ਡਿਬੇਟ ਕਰੋ, 14 ਮਿੰਟ 'ਚ ਨਹੀਂ ਜਵਾਬ ਦੇ, 12 ਵਜੇ ਤੱਕ ਉਹਨਾਂ ਨੇ ਸ਼ਬਦ ਬੋਲੇ, ਔਰ ਰਿਕਾਰਡ ਹੈ, ਜਵਾਬ ਤੇ ਮੀਡੀਆ ਨੂੰ ਦੇ ਹੀ ਦਿੱਤਾ ਸੀ, ਜਿਹੜੀਆਂ ਫੋਟੋਆਂ ਜਾਂ ਜਿਹੜੇ CDR ਦਾਦੂਵਾਲ ਦੀ ਕਾਰ ਕਿਹੜੇ ਟੋਲ ਬੈਰੀਅਰ ਤੋਂ ਆਉਂਦੀ ਹੈ, ਕਿੱਥੇ ਮੀਟਿੰਗ ਹੁੰਦੀ ਹੈ, ਜੇ ਉਹ ਝੂਠ ਨੇ ਦੇ ਜਵਾਬ। ਤੁਸੀਂ ਦਾਦੂਵਾਲ ਨਾਲ ਲੜਾਈ ਲੜਦੇ ਪਏ ਹੋ ਜਾਂ ਪੰਜਾਬ ਦੇ ਹੱਕ ਨਾਲ ਲੜਾਈ ਲੜਦੇ ਹੋ? ਉਹੀ ਤਾਂ ਮੌਲ ਤੁਸੀਂ ਦਾਦੂ, ਇੱਕ ਮਿੰਟ ਦੱਸੋ ਮੈਨੂੰ, ਮੇਰੀ ਗੱਲ ਤੁਸੀਂ ਦਾਦੂਵਾਲ ਤੋਂ ਕੀ ਲੈਣਾ ਮੈਨੂੰ ਦੱਸੋ, ਦਾਦੂਵਾਲ ਤੋਂ ਕਿਉਂ ਡਰ ਲੱਗਦਾ ਪਿਆ ਤੁਹਾਨੂੰ? ਡਰ ਨਹੀਂ ਲੱਗ ਰਿਹਾ, ਫਿਰ ਡਰ ਨਹੀਂ ਲੱਗ ਰਿਹਾ, ਤੁਸੀਂ ਸਦਨ ਦੇ ਵਿੱਚ ਤੁਹਾਨੂੰ ਪੰਜਾਬ ਦੇ ਸਤਿੰਦਰ ਸਿੰਘ ਗਿੱਲ ਲੋਕ ਏਜੰਟ ਨੇ, ਠੀਕ ਹੈ ਤੁਸੀਂ ਤੁਸੀਂ ਕਹੋ ਨਾ ਫਿਰ ਆਪਦੀ ਭਾਈਵਾਲ, ਆਪਦੀ ਭਾਈਵਾਲ ਪਾਰਟੀ ਨੂੰ ਕਹੋ ਜਾਂਚ ਕਰੋ, ਇਹਨਾਂ ਦੇ ਖਾਤੇ ਜਾਂਚ ਕਰੋ, ਇੱਕ ਚੀਜ਼ ਸਾਹਮਣੇ ਆਏਗੀ, ਜਾਂਚ ਵੀ ਹੋਏਗੀ, ਇੱਕ ਇੱਕ ਚੀਜ਼ ਸਾਹਮਣੇ ਵੀ ਆਏਗੀ, ਇੱਕ ਮੈਂ ਤੁਹਾਨੂੰ ਦੱਸ ਦਿਆਂ, ਇੱਥੇ ਜੋ ਅੱਜ ਹੋ ਰਿਹਾ ਪੰਜਾਬ ਦੀ ਰਾਜਨੀਤੀ, ਜੋ ਅੱਜ ਹੋ ਰਿਹਾ
ਇਹਦੇ ਚ ਨੁਕਸਾਨ ਸਿੱਖ ਸਿੱਖ ਨੂੰ ਲੜਾ ਕੇ ਨੁਕਸਾਨ ਸਿੱਖ ਕੌਮ ਦਾ ਹੀ ਹੋਣਾ ਹੈ। ਠੀਕ ਹੈ, ਛੋਟਾ ਬ੍ਰੇਕ ਲੈਣੇ ਆ। 84 ਵਿੱਚ ਜਿਹੜਾ ਨੁਕਸਾਨ ਪੂਰਾ ਨਹੀਂ ਹੋ ਸਕਿਆ ਸੀ ਜਾਂ ਮਕਸਦ ਨਹੀਂ ਪੂਰਾ ਹੋ ਸਕਿਆ ਸੀ ਸੰਤਾਂ ਨੂੰ ਜਿਹੜਾ ISI ਨਾਲ ਜੋੜਦੇ ਸੀ, ਜਿਹੜੇ ਉਹ ਗੱਲਾਂ ਨਹੀਂ ਪੂਰੀਆਂ ਕਰ ਸਕੇ ਉਦੋਂ, ਅੱਜ ਇਹ ਉਹ ਗੱਲਾਂ ਪੂਰੀਆਂ ਕਰਨ ਦੀ। ਤੁਹਾਨੂੰ ਤੁਹਾਨੂੰ 84 ਦੇ ਨਾਲ ਬਰਗਾੜੀ ਜੋੜਨਾ ਚੰਗਾ ਲੱਗਦਾ? ਜੁੜਦਾ ਇਤਿਹਾਸ, ਉਹ ਵੀ ਇਤਿਹਾਸ ਹੈ, ਉਹ ਇਤਿਹਾਸ ਹੈ, ਜਿੰਨੇ ਵੀ ਬੈਠੇ ਹੋਏ ਇਹ ਵੀ ਜੁੜਦਾ, ਕੱਲਿਆਂ ਨੂੰ ਛੱਡ ਕੇ ਬਾਕੀ ਸਾਰੇ ਜੁੜਦਾ। ਚਲੋ ਠੀਕ ਹੈ, ਛੋਟੇ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਬ੍ਰੇਕ ਤੋਂ ਵਾਪਸ ਆਵਾਂਗੇ। ਸਦਨ ਦੀ ਬਹਿਸ ਵਿੱਚੋਂ ਨਿਕਲਿਆ ਕੀ ਹੈਗਾ ਸਵਾਲ? ਬਹੁਤ ਸਾਰੇ ਹੈਗੇ ਆ, ਇਹਨਾਂ ਸਵਾਲਾਂ ਦਾ ਜਵਾਬ ਲੱਭਣੇ ਬਹੁਤ ਔਖੇ ਹੈਗੇ ਆ, ਕਿਉਂਕਿ ਬਹਿਸ ਵਿੱਚ ਬੇਪਰਦਾ ਕੌਣ ਹੋਇਆ ਇਹ ਤਾਂ ਪੂਰੇ ਪੰਜਾਬ ਨੇ ਦੇਖਿਆ ਹੈਗਾ। ਤੁਸੀਂ ਫੈਸਲਾ ਕਰਨਾ ਬਹਿਸ ਵਿੱਚ ਬੇਪਰਦਾ ਕੌਣ ਹੋਇਆ। ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਇਹਨਾਂ ਤੋਂ ਸਾਰੇ ਸਵਾਲਾਂ ਦਾ ਜਵਾਬ ਲਈਏ, ਜੇ ਦੇਣਗੇ ਤਾਂ ਤੁਹਾਡੇ ਸਾਹਮਣੇ ਹੋਣਗੇ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਪੰਜਾਬ ਵਿਧਾਨ ਸਭਾ ਵਿੱਚ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ 'ਤੇ ਹੋਈ ਬਹਿਸ ਦਾ ਸਿੱਟਾ ਕੀ ਹੈ? ਡਾਕਟਰ ਤਾਰਾ ਸਿੰਘ ਸੰਧੂ ਜੀ, ਇਹ ਬਹਿਸ ਇਸ ਲਈ ਰੱਖੀ ਗਈ ਸੀ ਕਿ CBI ਤੋਂ ਕੇਸ ਵਾਪਸ ਲੈ ਕੇ SIT ਦੇ ਗਠਨ ਦਾ ਇੱਕ ਉੱਥੇ ਗੱਲ ਕਹੀ ਜਾਵੇ, ਭਰੋਸਾ ਦਿੱਤਾ ਜਾਵੇ, ਜਾਂ ਇਸ ਲਈ ਰੱਖੀ ਗਈ ਸੀ ਕਿ ਜਿਹੜੇ ਬੇਅਦਬੀ ਦੇ ਦੋਸ਼ੀ ਹੈਗੇ ਆ ਉਹਨਾਂ ਵਾਸਤੇ ਕੋਈ ਸਜ਼ਾ ਦਾ ਐਲਾਨ ਉੱਥੋਂ ਕੀਤਾ ਜਾਵੇ, ਜਾਂ ਇਹ ਕਿਹਾ ਜਾਵੇ ਕਿ ਟਾਈਮ ਬਾਉਂਡ ਹੈ ਜਿਹੜੀ ਇਨਕੁਆਇਰੀ ਪੂਰੀ ਕਰਕੇ ਅਸੀਂ 19 ਤਰੀਕ ਨੂੰ ਦੋਸ਼ੀ ਹੈ ਜਿਹੜੇ ਉਹ ਜੇਲ੍ਹ 'ਚ ਪਾ ਦੇਵਾਂਗੇ? ਕਿਉਂ ਕੀਤੀ ਸੀ ਬਹਿਸ? KP ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਘਟਨਾਵਾਂ ਹੋਈਆਂ ਉਸ ਤੋਂ ਬਾਅਦ ਜੋ ਕੁਛ ਵੀ ਸਾਹਮਣੇ ਆਇਆ 2015 'ਚ, ਉਹ ਆਇਆ ਕਿ ਅਣਪਛਾਤੇ ਕੌਣ ਗੋਲੀ ਚਲਾ ਗਿਆ। ਜਸਟਿਸ ਜੋਰਾ ਸਿੰਘ ਕਮਿਸ਼ਨ ਬਣਿਆ, ਉਹਨੇ ਕਹਿ ਦਿੱਤਾ ਮੈਨੂੰ 8 ਜ਼ਿਲ੍ਹਿਆਂ ਦੀ ਪੁਲਿਸ ਨੇ ਕੋਆਪਰੇਟ ਨਹੀਂ ਕੀਤਾ। ਹਾਊ ਜਿਹੜੀ ਦੁਨੀਆ ਭਰ 'ਚ ਬੈਠੇ ਸਿੱਖ ਹੈ ਜਾਂ ਪੰਜਾਬੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਪਰ ਬੇਅਦਬੀ ਦੀਆਂ ਘਟਨਾਵਾਂ 'ਤੇ ਉਹ ਬਹੁਤ ਜ਼ਿਆਦਾ ਟੱਚੀ ਸੀਗੇ। ਇਸ ਕਰਕੇ ਇਹਨੂੰ ਪਬਲਿਕ ਡੋਮੇਨ ਦੇ ਵਿੱਚ ਲਿਆਉਣਾ, ਜਿੱਥੇ ਸਾਰੀਆਂ ਪਾਰਟੀਆਂ ਬੈਠੀਆਂ ਹੋਣ, ਉਸ ਡਾਕੂਮੈਂਟ ਨੂੰ ਪੇਸ਼ ਕਰਨਾ, ਇਹ ਬਹੁਤ ਜ਼ਿਆਦਾ ਜ਼ਰੂਰੀ ਸੀ। ਡਾਕੂਮੈਂਟ ਜਿਹੜਾ ਤੁਸੀਂ ਉੱਥੇ ਰੱਖਿਆ ਜੀ, ਉਹ ਡਾਕੂਮੈਂਟ ਪੂਰੇ ਪੰਜਾਬ ਨੂੰ ਸਮਝ ਆ ਜਾਵੇਗਾ? ਜਿਹੜੀ ਉਹਦੇ 'ਤੇ ਬਹਿਸ ਹੋਈ ਉਹ ਤਾਂ ਦੁਨੀਆ ਭਰ 'ਚ ਸਮਝ ਆਈ। ਉਸ ਡਾਕੂਮੈਂਟ 'ਤੇ ਬਹਿਸ ਹੋਈ ਹੈ ਤੁਹਾਨੂੰ ਲੱਗਦਾ? ਬਹੁਤ ਹੋਈ ਹੈ, ਕਈ ਉਂਝ ਵੀ ਬੋਲੇ ਆ, ਪਰ ਬਹੁਤੇ ਉਹਦੇ 'ਤੇ ਵੀ ਬੋਲੇ ਆ, ਪਰ ਮੋਟੀਆਂ ਮੋਟੀਆਂ ਗੱਲਾਂ ਤਾਂ ਇਲਜ਼ਾਮ ਤਰਾਸ਼ੀਆਂ ਜ਼ਿਆਦਾ ਹੋਈਆਂ ਜਾਂ ਇਸ ਡਾਕੂਮੈਂਟ 'ਤੇ ਬਹਿਸ ਜ਼ਿਆਦਾ ਹੋਈ? ਉਹਦੇ 'ਤੇ ਮੋਟੀ ਮੋਟੀ ਗੱਲ ਸਮਝ ਤਾਂ ਆਈ ਕਿ ਭਾਈ ਇੱਕ ਤਾਂ ਉਹ ਪੀਸਫੁੱਲ ਬੈਠੇ ਸੀ, ਨੰਬਰ 1, ਉਹਨਾਂ 'ਤੇ ਗੋਲੀਆਂ 15-20 ਫੁੱਟ 'ਤੇ ਚਲਾਈਆਂ ਗਈਆਂ, ਕੋਈ ਪ੍ਰੋਵੋਕੇਸ਼ਨ ਨਹੀਂ ਸੀ, ਤੜਕੇ ਦੇ 3 ਵਜੇ ਦਾ ਟਾਈਮ ਸੀ ਇੱਕ ਥਾਂ 6:50 ਦਾ ਟਾਈਮ ਸੀ ਕੋਟਕਪੂਰੇ ਦੇ ਵਿੱਚ, ਜਦੋਂ ਸੋਸ਼ਲ ਲਾਈਫ 'ਚ ਬਹੁਤੀ ਹਿਲਜੁਲ ਨਹੀਂ ਹੁੰਦੀ, 3:30 ਕੋਟਕਪੂਰੇ 'ਚ ਬੱਚੇ ਅਤੇ ਔਰਤਾਂ ਉਹ DIG ਕਿ ਇਹ ਬਹਿਸ ਇੱਥੋਂ ਤੱਕ ਸੀਮਤ ਤਾਂ ਨਹੀਂ ਰਹਿ ਗਈ ਕਿ ਪੰਥਕ ਵੋਟਾਂ ਲੈਣੀਆਂ? ਨਹੀਂ ਜੀ, ਨਹੀਂ, ਇਹ ਤਾਂ ਇਸ ਗੱਲ ਦਾ ਪੰਥਕ ਵੋਟਾਂ ਨਾਲ ਤਲਕ ਹੀ ਕੋਈ ਤਲਕ ਕੋਈ ਨਹੀਂ। ਜਸਟਿਸ ਸਿੰਘ, ਪੰਥਕ ਵੋਟਾਂ ਨਾਲ ਤਲਕ ਸੀ ਜਾਂ ਇਸ ਬਹਿਸ ਦੇ ਵਿੱਚੋਂ ਕੋਈ ਸਿੱਟਾ ਨਿਕਲਦਾ ਦਿਖਾਈ ਦਿੱਤਾ ਤੁਹਾਨੂੰ? ਦੇਖੋ, ਉੱਥੇ ਮੁੱਦੇ ਕਾਫੀ ਚੱਕੇ ਸੀਗੇ ਅਸੀਂ, ਮੁੱਦੇ ਇਸ ਰਿਪੋਰਟ ਦੇ ਰਿਲੇਟਡ, ਜਿਨ੍ਹਾਂ 'ਚੋਂ CBI ਨੂੰ ਕਿਉਂ ਭੇਜੇਗੀ ਰਿਪੋਰਟ, ਉਹ ਕਾਫੀ ਅਹਿਮ ਮੁੱਦਾ ਸੀਗਾ ਸਾਡੇ ਵਾਸਤੇ, ਪਰ ਇਕੁਅਲੀ ਇੰਪੋਰਟੈਂਟ ਸੀਗਾ ਕਿ ਬਈ ਕੇਸ ਦੇ ਵਿੱਚ ਰਾਮ ਰਹੀਮ ਦਾ ਵੀ ਨਾਮ ਐਜ਼ ਐਨ ਐਕਿਊਜ਼ ਪਾਇਆ ਜਾਵੇ, ਅਤੇ ਇੱਕ ਸੀਗਾ ਕਿ ਵੀ ਹਾਂਜੀ ਸਾਬਕਾ ਡਿਪਟੀ CM ਦਾ ਜਿਵੇਂ ਰੋਲ, ਸਾਬਕਾ CM ਦੇ ਆਫਿਸ ਦਾ ਰੋਲ ਆ ਰਿਹਾ, CM ਦਾ ਵੀ ਰੋਲ ਆ ਰਿਹਾ ਵਿੱਚ, ਬਈ ਉਹਨਾਂ ਦੇ ਖਿਲਾਫ਼ ਵੀ FIR ਹੋਵੇ। ਅਤੇ 8 ਘੰਟੇ ਤਕਰੀਬਨ ਬਹਿਸ ਚੱਲੀ ਹੈ, ਐਂਡ ਸਭ ਤੋਂ ਵੱਡੀ ਗੱਲ ਤਾਂ ਜਿਹੜੀ ਸਾਹਮਣੇ ਆਈ, ਮੈਨੂੰ ਲੱਗਦਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋਣਾ ਪੰਜਾਬ ਦੀ ਵਿਧਾਨ ਸਭਾ 'ਚ ਕਿ ਇੱਕ ਬੜੀ ਕੰਸਟਰਕਟਿਵ ਬਹਿਸ ਚੱਲੀ, ਮਤਲਬ ਕੋਈ ਦੂਸ਼ਣਬਾਜ਼ੀ ਜੀ ਰੂਲਿੰਗ ਪਾਰਟੀ ਨੇ ਨਾ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ਼ ਕੀਤੀ ਅਤੇ ਨਾ ਮੇਨ ਓਪੋਜੀਸ਼ਨ ਪਾਰਟੀ ਨੇ ਰੂਲਿੰਗ ਪਾਰਟੀ ਦੇ ਖਿਲਾਫ਼ ਦੂਸ਼ਣਬਾਜ਼ੀ ਨਹੀਂ ਕੀਤੀ, ਉੱਥੇ ਬੜੇ ਜ਼ੋਰ ਲਗਾ ਕੇ, ਇਨਫੈਕਟ ਇੱਕ ਵਾਰੀ ਤਾਂ ਪ੍ਰੋਫੈਸਰ ਬਲਜਿੰਦਰ ਕੌਰ ਨੇ ਇੱਥੇ ਤਾਂ ਕਹਿ ਤਾ ਕੈਪਟਨ ਸਾਹਿਬ ਨੂੰ ਕਿ ਕੈਪਟਨ ਸਾਹਿਬ ਜੇ ਤੁਸੀਂ CBI ਤੋਂ ਵਾਪਸ ਨਹੀਂ ਲਈ ਇਨਕੁਆਇਰੀ ਤਾਂ ਹਿਸਟਰੀ ਦੇ ਵਿੱਚ ਤੁਸੀਂ ਹਿਸਟਰੀ ਦੇ ਵੀ ਸਟੂਡੈਂਟ ਰਹੇ ਹੋ, ਹਿਸਟਰੀ ਤੁਹਾਨੂੰ ਪੁੱਛੇਗੀ ਕਿ ਕਹੇਗੀ ਕਿ ਤੁਸੀਂ ਜਿੱਤ ਕੇ ਵੀ ਹਾਰ ਗਏ। ਮਤਲਬ ਠੀਕ ਹੈ, ਜਸਟਿਸ ਮਤਲਬ ਤੁਸੀਂ ਕਹੀ ਹੈ ਕਿ ਉੱਥੇ ਦੂਸ਼ਣਬਾਜ਼ੀ ਨਹੀਂ ਹੋਈ, ਇਹ ਮਤਲਬ ਬਾਜੀ ਉੱਥੇ ਹੋਈ ਸੀ? ਨਹੀਂ, ਮੈਂ ਤੁਹਾਨੂੰ ਕਰੈਕਟ ਕਰ ਦਿੰਦਾ। ਜਸਤੇਜ ਸਿੰਘ, ਇੱਕ ਸਵਾਲ ਮੇਰਾ ਹੋਰ ਸੀਗਾ ਕਿ ਇਹ ਪੰਥਕ ਵੋਟਾਂ ਦਾ ਮੁੱਦਾ ਬਣਾ ਕੇ ਤਾਂ ਨਹੀਂ ਸਾਰਾ ਕੁਝ ਸੋਚਿਆ ਗਿਆ ਸੀ? ਦੇਖੋ, ਕੋਈ ਵੀ ਮੁੱਦਾ ਲੈ ਲਓ, ਕੋਈ ਵੀ ਇਸ਼ੂ ਲੈ ਲਓ ਜਿਹੜਾ ਪਬਲਿਕ ਨੂੰ ਟੱਚ ਕਰਦਾ ਹੋਏਗਾ, ਉਹਦਾ ਕੁਛ ਹਿੱਸਾ ਸੱਚਾਈ ਵੀ ਹੈ, ਠੀਕ ਹੈ, ਸੱਚਾਈ ਹੈ ਹੀ ਹੈ,
ਉਹਦੇ ਉਹਦੇ ਕੁਛ ਨਾ ਕੁਛ ਇਫੈਕਟ ਤਾਂ ਵੋਟਾਂ ਦੇ ਉੱਪਰ ਪੈਣਗੇ ਹੀ ਨਾ। ਇਸ ਬਹਿਸ ਦਾ ਰਸਤਾ ਪੰਥਕ ਵੋਟਾਂ ਤੇ ਜਾ ਰਿਹਾ ਨਹੀਂ? ਦੈਟ ਸੀ ਤੁਸੀਂ ਤੁਹਾਡੇ ਵਿਧਾਇਕ ਨੇ ਉੱਥੇ ਗੱਲ ਬੜੇ ਕਲੀਅਰਲੀ ਕਹੀ ਹੈ ਕਿ ਸਿਆਸਤ ਉੱਪਰ ਉੱਠ ਜਾਈਏ, ਰਲ ਮਿਲ ਜਾਈਏ ਤੇ SGPC ਤੇ ਕਬਜ਼ਾ ਕਰ ਲਈਏ। ਜੇ ਨਹੀਂ ਕਿਹਾ ਤਾਂ ਤੁਸੀਂ ਦੱਸ ਦਿਓ ਸਾਰੇ ਪੰਜਾਬ ਨੇ ਸੁਣਿਆ ਉਹ? ਨਹੀਂ ਬਿਲਕੁਲ ਨਹੀਂ, ਮੈਂ ਨਹੀਂ ਸੁਣਿਆ ਇੰਨੀ ਇਹ ਗੱਲ। ਸਾਡਾ ਕੋਈ MLA ਥੋੜਾ ਬਹੁਤ ਗਿਆ, ਤੁਹਾਡੇ ਤਾਂ ਵਿਧਾਇਕ ਓਪਨਲੀ ਕਹਿ ਰਹੇ ਉੱਥੇ ਗੱਲ ਕੀ ਕਿਹਾ? ਉਹ ਕਹਿ ਰਹੇ ਆ ਕਿ ਇਕੱਠੇ ਹੋ ਜਾਈਏ, SGPC ਤੇ ਕਰੀਏ ਕਬਜ਼ਾ, ਇਹਨਾਂ ਨੂੰ ਭਜਾਈਏ। ਦੇਖੋ ਫਿਰ ਉਹੀ ਗੱਲ ਕਰਤੀ ਨਾ ਤੁਸੀਂ, ਮੈਂ ਨਹੀਂ ਕੀਤੀ। ਜਸਤੇਜ ਸਿੰਘ ਹੁਣ ਤਾਂ ਪ੍ਰੂਫ ਪਏ ਸਾਹਮਣੇ। ਓਹੋ, ਇੱਕ ਤਾਂ ਤੁਸੀਂ ਸੁਣਦੇ ਵੀ ਨਹੀਂ ਨਾ, ਪ੍ਰੋਬਲਮ ਇਹ ਵੀ ਹੈ। ਨਹੀਂ ਨਹੀਂ ਨਾ, ਕਿਉਂ ਕਿਉਂ ਗਲਤ ਕਿਉਂ ਸੁਣਾ ਮੈਂ? ਠੀਕ ਹੈ, ਦੱਸੋ ਮੈਨੂੰ, ਸੁਣ ਲਓ ਪਹਿਲਾਂ। ਇਹੋ ਜਿਹੀ ਪਹਿਲੀ ਗੱਲ ਤਾਂ ਮੇਰੇ ਸਾਹਮਣੇ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ ਕੁਲਤਾਰ ਸੰਧਵਾ ਨੇ, ਜਦੋਂ ਐਂਡ 'ਚ ਉਹਨਾਂ ਨੂੰ ਸਪੈਸ਼ਲੀ ਮੌਕਾ ਦਿੱਤਾ ਗਿਆ ਬੋਲਣ ਦਾ, ਹਾਲਾਂਕਿ ਉਹਨਾਂ ਕੋਲ ਟਾਈਮ ਵੀ ਨਹੀਂ ਸੀਗਾ। ਠੀਕ ਹੈ, ਅਤੇ ਉੱਥੇ ਇਨਫੈਕਟ ਕਾਂਗਰਸ ਦੇ ਹੀ MLAs ਨੇ ਵੀ ਖੜ੍ਹੇ ਹੋ ਕੇ ਸਾਥ ਦਿੱਤਾ, ਸਪੀਕਰ ਸਾਹਿਬ ਨੂੰ ਕਿਹਾ ਕਿ ਵੀ ਇਹਨਾਂ ਦਾ ਕੋਟ ਕਪੂਰਾ ਡਾਇਰੈਕਟਲੀ ਇਫੈਕਟਡ ਹੈ। ਤੁਸੀਂ ਇਸ ਗੱਲ ਨੂੰ ਖਾਰਜ ਕਰ ਰਹੇ ਹੋ ਕਿ ਤੁਹਾਡੇ MLA ਨੇ ਇਹ ਗੱਲ ਨਹੀਂ ਕਹੀ? ਦੇਖੋ ਮੇਰੇ ਸਾਹਮਣੇ ਨਹੀਂ ਕਹੀ, ਮੈਂ ਡਾਟਾ ਤਾਰ ਸੰਧੂ ਤੁਸੀਂ ਉੱਥੇ ਸੀਗੇ ਜੀ, ਇਹਨਾਂ ਦੇ MLA ਨੇ ਗੱਲ ਕਹੀ ਜਾਂ ਨਹੀਂ ਕਹੀ? ਜਸਤੇ ਸਿੰਘ ਮੈਂ ਇਹ ਸਵਾਲ ਕਰ ਰਿਹਾ ਸੀ, ਫਿਰ ਇਹ ਗੱਲ ਕਹੀ, ਇਸ ਕਰਕੇ ਮੇਰਾ ਸਵਾਲ ਹੈ ਡਾਕਟਰ ਤਾਰਾ ਸਿੰਘ ਸੰਧੂ, ਇਹ ਸਾਰਾ ਮੁੱਦਾ ਸਿਰਫ SGPC ਨਹੀਂ, SGPC ਕਬਜ਼ਾ ਵਾਲੀ ਹੁੰਦੀ ਤਾਂ ਕਬਜ਼ਾ ਵਾਪਸ ਆ ਰਿਹਾ। ਉਹਨਾਂ ਨੇ ਉਹਨਾਂ ਕਿਹਾ ਵੀ ਇਹਨਾਂ ਤੋਂ ਖੋਇਆ ਜਾਵੇ। ਹਾਂ, ਫਿਰ ਐਵੇਂ ਦੇਖੋ, ਇੱਕ ਮਿੰਟ ਜਸਤੇਜ ਸਿੰਘ ਯਾਰ, ਇਹ ਨਾ ਤੁਸੀਂ ਪਲੀਜ਼, ਇੱਕ ਪੋਲਿਟਿਕਸ ਅਸੀਂ ਘੱਟ ਕਰਦੇ, ਤੁਸੀਂ ਜ਼ਿਆਦਾ ਕਰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਹਿ ਰਹੇ ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹਦਾ ਮਤਲਬ ਇਹੀ ਹੈ ਕਿ ਉਹਨਾਂ ਤੋਂ ਕਬਜ਼ਾ ਖੋਇਆ ਜਾਵੇ ਤੇ ਆਪ ਲਿੱਤਾ ਜਾਵੇ, ਇਹ ਸਾਰਾ ਕੁਝ ਇਸ ਲਈ ਕੀਤਾ ਸੀ, ਇਸ ਲਈ ਬਹਿਸ ਕੀਤੀ ਸੀ? KP ਜੀ ਨਹੀਂ, ਤੁਸੀਂ ਇੱਕ ਗੱਲ ਨੂੰ ਬਹੁਤ ਮਾਈਨਸ ਕਰ ਰਹੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਕਿਉਂ ਇੰਨੀਆਂ ਕੁਰਬਾਨੀਆਂ ਤੋਂ ਬਾਅਦ? ਗੁਰਦੁਆਰਿਆਂ ਦੀ ਸੇਵਾ ਸੰਭਾਲ, ਰਹਿਤ ਮਰਿਆਦਾ ਦੀ ਰਾਖੀ ਕਰਨੀ ਔਰ ਗੁਰਮਤ ਪ੍ਰਚਾਰ, ਇਹ ਤਿੰਨ ਮੁੱਖ ਮਕਸਦ ਸੀ। ਐਡੀ ਵੱਡੀ ਘਟਨਾ ਹੋ ਜਾਂਦੀ ਹੈ, 122 ਬੇਅਦਬੀ ਦੀਆਂ ਘਟਨਾਵਾਂ ਵੱਧਦੀਆਂ ਵੱਧਦੀਆਂ 157 ਤੱਕ ਹੋ ਜਾਂਦੀਆਂ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕੋਈ ਜਾਂਚ ਕਮੇਟੀ ਬਣਾਵੇ, ਨਾ ਉਹਨਾਂ ਦੇ ਘਰਾਂ 'ਚ ਵਿਜਿਟ ਕਰੇ, ਨਾ ਉਹਨਾਂ ਕੋਲ ਜਾਵੇ। ਸਨੌਰ ਤਾਂ ਜੀ ਅਕਾਲ ਤਖਤ ਦੇ ਜਥੇਦਾਰ ਆ ਜਾਂਦੇ ਆ ਹੋਸਪਿਟਲ 'ਚ ਉਹਨੂੰ ਪੰਥਕ ਮੁੱਦਾ ਬਣਾਉਣ ਲਈ, ਅਤੇ ਜਿੱਥੇ 122 ਘਟਨਾਵਾਂ ਹੋਈਆਂ। ਇਸ ਕਰਕੇ ਆਮ ਜਨਤਾ ਦਾ, ਆਮ ਸਿੱਖਾਂ ਦਾ ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ 'ਚੋਂ ਵਿਸ਼ਵਾਸ ਗੁਆ ਚੁੱਕਾ ਹੈ। ਨੰਬਰ 1, ਪਹਿਲੀ ਵਾਰੀ ਮੇਰੀ ਜ਼ਿੰਦਗੀ 'ਚ ਮੈਂ ਵਿਧਾਨ ਸਭਾ ਦੀ ਫਲੋਰ 'ਤੇ ਜਦੋਂ ਦਾ ਰਾਜਨੀਤੀ 'ਚ ਹੈ, ਪਹਿਲੀ ਵਾਰੀ ਦੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇਸ ਤਰੀਕੇ ਨਾਲ ਉਹਦਾ ਜਿਹੜਾ। ਚਲੋ ਤਾਰਾ ਸਿੰਘ, ਮੈਂ ਸਵਾਲ ਸਿੱਧਾ ਕਰ ਦੇਣਾ ਵੀ ਸਦਨ ਦੇ ਵਿੱਚ ਸਿੱਖ ਹਤੈਸ਼ੀ ਹੋਣ ਦਾ ਮੁਕਾਬਲਾ ਹੋ ਰਿਹਾ ਸੀ? ਨਹੀਂ, ਵੀ ਕੌਣ ਸਿੱਖ ਹਤੈਸ਼ੀ? ਸਾਰੇ ਲੋਕ ਸੁਣਦੇ ਪਏ ਆ, ਬਿਲਕੁਲ ਸੁਣਨਾ ਚਾਹੀਦਾ ਕਿ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਇਕੱਲੇ ਸਿੱਖ ਨਹੀਂ, ਪੰਜਾਬੀ ਵੀ ਹੈ, ਈਵਨ ਗੈਰ ਪੰਜਾਬੀ ਵੀ ਹੈ। ਔਰ ਤੁਹਾਡੇ ਮੁਤਾਬਕ ਇਹ ਗੱਲ ਉੱਥੇ ਹੋਣੀ ਚਾਹੀਦੀ ਸੀ? ਇਹ ਹੋਣੀ ਚਾਹੀਦੀ ਨਾ, ਨਹੀਂ ਹੋਣੀ ਚਾਹੀਦੀ। ਮੈਂ ਨਾ ਇਹ ਕੋਈ ਚੋਣਾਂ ਦਾ ਏਜੰਡਾ ਨਹੀਂ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗੀ ਪਵਿੱਤਰ ਦੇ ਲਈ ਪਵਿੱਤਰ ਲੜਾਈ ਲੜੀ ਜਾ ਰਹੀ ਹੈ, ਉੱਥੇ ਐਡੀ ਹੌਲੀ ਗੱਲ ਕਰਨੀ ਕਿ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਕਰ ਲਓ? ਇਹ ਸਿੱਖਾਂ ਦੀ ਆਪਣੀ ਮਰਜ਼ੀ ਹੈ, ਜਿਹਨੂੰ ਮਰਜ਼ੀ। ਠੀਕ ਹੈ, ਕੈਪਟਨ ਜਨਰਲ ਸਿੱਧੂ, ਤੁਹਾਡੇ ਮੁਤਾਬਕ ਇਸ ਬਹਿਸ ਦੇ ਵਿੱਚੋਂ ਨਿਕਲਿਆ ਕੀ ਆ? ਮੇਰੇ ਮੁਤਾਬਕ ਇਸ ਬਹਿਸ ਦੇ ਵਿੱਚੋਂ ਜੋ ਨਿਕਲਣਾ ਚਾਹੀਦਾ ਸੀ ਤਾਂ ਉਹ ਤਾਂ ਨਿਕਲਿਆ ਹੀ ਨਹੀਂ। ਨਹੀਂ ਨਿਕਲਿਆ। ਔਰ ਹੋਇਆ ਕਿ ਸਾਰੀ ਬਹਿਸ ਦੇ ਵਿੱਚ, ਸਾਰੀ ਬਹਿਸ ਦੇ ਵਿੱਚ ਇੱਕ ਦੂਜੇ ਦੇ ਹਮਲੇ ਹੁੰਦੇ ਰਹੇ ਔਰ ਨਿਕਲਿਆ ਐਂਡ 'ਤੇ ਇਹ ਜਾ ਕੇ ਕਿ CBI ਤੋਂ ਇਨਕੁਆਇਰੀ ਵਾਪਸ ਲੈ ਲਈ। ਲੇਕਿਨ ਸਿੱਟ ਕਦੋਂ ਬਣਾਵਾਂਗੇ, ਕੀ ਉਹਦਾ ਟਾਈਮ ਸ਼ਡਿਊਲ ਹੋਏਗਾ, ਉਹ ਸਾਰੇ ਮੁੱਦੇ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਰਹਿ ਗਏ। ਸਿਰਫ CBI ਤੋਂ ਵਿਡਰਾ ਕਰ ਲਿਆ ਜੀ, ਔਰ ਬਾਕੀ ਸਾਰੇ ਜਿਹੜੇ ਹਮਲੇ ਹੁੰਦੇ ਰਹੇ ਉਹ ਠੀਕ ਵੀ ਹੁੰਦੇ ਰਹੇ। ਜੋ ਜਿਵੇਂ ਇਹਨਾਂ ਨੇ ਕਿਹਾ ਕਿ ਅੱਜ ਸਾਡੇ ਸਿੱਖ ਇੰਸਟੀਟਿਊਸ਼ਨ ਜ਼ੀਰੋ ਹੋ ਗਏ, ਸ਼੍ਰੋਮਣੀ ਕਮੇਟੀ ਜ਼ੀਰੋ, ਕਿਉਂਕਿ ਉਹ ਜਿਹੜਾ ਸੰਤ ਦਾ ਉਹ ਸਾਧ ਦਾ ਚੇਲਾ ਜਿਹੜਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਸਿਰਫ ਵੋਟਾਂ ਦੇ ਚੱਕਰ 'ਚ। ਉਹ ਜਿਹੜਾ ਸਾਰਾ ਅਕਾਲ ਤਖਤ ਦਾ ਜਥੇਦਾਰ ਹੈ ਉਹ ਤਾਂ ਪ੍ਰੋਪਰਟੀ ਡੀਲਿੰਗ ਦਾ ਆਫਿਸ ਖੋਲ੍ਹੀ ਬੈਠਾ ਅਕਾਲ ਤਖਤ ਸਾਹਿਬ 'ਤੇ।
वो हर सौदे च हिस्सेदार है, वो गुरु नानक शाह फकीर दे विच भी हिस्सेदार, ਉਹਨੂੰ ਸਾਧ ਨੂੰ ਮਾਫ਼ ਕਰਨ 'ਚ ਵੀ ਹਿੱਸੇਦਾਰ, ਉਹਦੀ ਹਜ਼ਾਰਾਂ ਉਹਦੀਆਂ ਖੁਦ ਪ੍ਰੋਪਰਟੀਆਂ ਕਰੋੜਾਂ ਦੀਆਂ ਬਣ ਗਈਆਂ ਔਰ ਉਹ ਕਰੋੜਾਂ ਦੀਆਂ ਪ੍ਰੋਪਰਟੀਆਂ ਦੇ ਨਾਂ ਵੀ ਆ ਰਹੇ ਨੇ। ਇਹ ਤਾਂ ਜਦੋਂ ਤੁਸੀਂ ਡੈਨੀਗ੍ਰੇਟ ਕਰੋਗੇ ਸਾਡੇ ਇੰਸਟੀਟਿਊਸ਼ਨ ਨੂੰ ਤਾਂ ਲੋਕ ਗੱਲ ਤਾਂ ਪੈਣਗੇ ਹੀ, ਕਿਉਂ ਜੀ ਕੇ ਇਹਨੂੰ ਕੁੱਟ ਪੈ ਰਹੀ ਹੈ? ਅਸੀਂ ਤਾਂ ਨਹੀਂ ਕਿਹਾ ਨਾ ਕਿਸੇ ਨੇ ਉਹਨੂੰ ਕਿਉਂ ਕੁੱਟ ਪੈ ਰਹੀ ਹੈ, ਕਿਉਂਕਿ ਤੁਸੀਂ ਹਮਾਇਤੀ ਹੋ ਇਹੋ ਜਿਹੀ ਹਿੰਸਾ ਦੇ ਖਿਲਾਫ, ਹਿੰਸਾ ਦੇ ਹਮਾਇਤੀ ਹੋ ਤੁਸੀਂ? ਮੈਂ ਕਹਿੰਦਾ ਜੀ ਮੈਂ ਬਿਲਕੁਲ ਹਮਾਇਤੀ ਨਹੀਂ, ਮੈਂ ਕਹਿ ਰਿਹਾ ਵੀ ਕਿਉਂ ਪੈ ਰਹੀ ਹੈ। ਮੈਂ ਤੁਹਾਨੂੰ ਇਹ ਦੱਸਦਾ ਕਿਉਂਕਿ ਸਿੱਖਾਂ ਨੂੰ, ਸਿੱਖਾਂ ਦੇ ਜਿਹੜੇ ਹਿਰਦੇ ਨੇ ਨਾ ਉਹ ਬਲੂੰਦਰੇ ਗਏ ਨੇ ਜਦੋਂ ਉਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੰਸਟੀਟਿਊਸ਼ਨ ਨੂੰ ਹੀ ਇਹਨਾਂ ਨੇ ਬਰਬਾਦ ਕਰ ਦਿੱਤਾ, ਸ਼੍ਰੋਮਣੀ ਕਮੇਟੀ ਦੇ ਇੰਸਟੀਟਿਊਸ਼ਨ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। ਕੁਛ ਕੁ ਚਮਚੇ ਜਿਹੜੇ ਯੈਸ ਸਰ ਕਰਕੇ ਉਹ ਰੱਖੇ ਹੋਏ ਨੇ, ਅਤੇ ਸਾਰੀ ਗੁੰਡਾਗਰਦੀ ਚੱਲ ਰਹੀ ਹੈ, ਟੋਟਲ ਬੁਰਸ਼ਾਗਰਦੀ ਹੈ। ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਅਕਾਲ ਤਖਤ ਦਾ ਜਥੇਦਾਰ ਨੂੰ ਤੁਸੀਂ ਦੇਖ ਲਓ, ਔਰ ਜਾ ਕੇ ਇੱਕ ਐਪਰੀਸੀਏਸ਼ਨ ਲੈਟਰ ਦਿੰਦਾ, ਦੇਖੋ ਇੱਕ ਜਥੇਦਾਰ ਅਕਾਲ ਤਖਤ ਦਾ, ਪੁਰਾਣੇ ਜਥੇਦਾਰਾਂ ਨੂੰ ਦੇਖ ਲਓ, ਉਹਨੇ ਸੈੱਟ ਐਗਜ਼ੈਂਪਲ ਕਰਨਾ ਸਿੱਖਾਂ ਵਾਸਤੇ, ਔਰ ਉਹ ਬੰਦਾ ਇੱਕ ਲੈਟਰ ਐਪਰੀਸੀਏਸ਼ਨ ਲੈਟਰ ਦਿੰਦਾ ਉਹਨੂੰ ਫਿਲਮ ਦੇ ਉਹਨੂੰ ਮਾਲਕ ਨੂੰ, ਅਤੇ ਮੁੜ ਕੇ ਕਹਿੰਦਾ ਤੈਨੂੰ ਪੰਥ 'ਚੋਂ ਬਾਹਰ ਛੇਕਤਾ। ਇਹ ਜਥੇਦਾਰ ਦਾ ਕੰਮ ਹੈ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਸਦਨ 'ਚ ਵਿੱਚ ਸਿੱਖ ਹਿਤੈਸ਼ੀ ਹੋਣ ਦਾ ਮੁਕਾਬਲਾ ਤਾਂ ਨਹੀਂ ਚੱਲ ਰਿਹਾ ਸੀਗਾ, ਸਦਨ ਵਿੱਚ ਬਹਿਸ ਕਿਸ ਗੱਲ 'ਤੇ ਹੋ ਰਹੀ ਸੀ, ਉਸ ਬਹਿਸ 'ਤੇ ਕਿੰਨੀ ਸੰਜੀਦਗੀ ਦਿਖਾਈ ਗਈ ਅਤੇ ਉਸ ਦਾ ਸਿੱਟਾ ਕੀ ਨਿਕਲਿਆ? SIT ਬਣਾਉਣ ਲਈ ਇਹ ਬਹਿਸ ਆ ਜਿਹੜੀ ਸਦਨ ਵਿੱਚ ਸੱਦੀ ਗਈ ਸੀ, ਜਾਂ ਇਹ ਦੱਸਣ ਲਈ ਸੱਦੀ ਗਈ ਸੀ ਕਿ ਅਸੀਂ ਇਸ 'ਤੇ ਇੱਕ ਰਿਪੋਰਟ ਲਿਆਉਂਦੀ ਹੈ? ਸਵਾਲ ਬਹੁਤ ਸਾਰੇ ਹੈਗੇ ਆ, ਇਹਨਾਂ ਸਵਾਲਾਂ ਦੇ ਵਿਚਾਲੇ ਕੌਮ ਤਾਂ ਇਨਸਾਫ਼ ਮੰਗਦੀ ਪਈ ਹੈ, ਉਸ ਇਨਸਾਫ਼ ਲਈ ਕਿੰਨੇ ਕਦਮ ਅੱਗੇ ਤੁਰਿਆ ਹੈ ਸਦਨ, ਉਸ 'ਤੇ ਸਵਾਲ ਹੈਗਾ। ਬਹਿਸ ਵਿੱਚ ਬੇਪਰਦਾ ਹੋਣਾ, ਬ੍ਰੇਕ ਤੋਂ ਵਾਪਸ ਆ ਰਹੇ। ਪੰਜਾਬ ਵਿਧਾਨ ਸਭਾ ਵਿੱਚ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ 'ਤੇ ਹੋਈ ਬਹਿਸ ਦਾ ਸਿੱਟਾ ਕੀ ਹੈ? ਸਿੰਦਰ ਸਿੰਘ ਗਿੱਲ, ਉਸ ਬਹਿਸ ਵਿੱਚ ਤਾਂ ਤੁਸੀਂ ਤਾਂ ਸ਼ਾਮਲ ਨਹੀਂ ਹੋਏ ਸੀਗੇ, ਬਹਿਸ ਤੁਸੀਂ ਬਾਹਰ ਸੀਗੇ ਉੱਥੇ। ਜੇ ਆਮ ਆਦਮੀ ਪਾਰਟੀ ਦੇ MLA ਨੇ ਗੱਲ ਕੀਤੀ ਹੈ SGPC ਵਾਲੀ, ਤਾਂ ਕਾਂਗਰਸ ਦੇ ਕਈ ਵਿਧਾਇਕਾਂ ਨੇ ਉੱਥੇ ਗੱਲ ਕੀਤੀ ਹੈ ਸਿੰਦਰ ਸਿੰਘ ਗਿੱਲ। ਇਸ ਸਾਰੀ ਬਹਿਸ ਦੇ ਵਿਚਾਲੇ ਉਹਨਾਂ ਦਾ ਇੱਕੋ ਇੱਕ ਟਾਰਗੇਟ ਰਿਹਾ ਹੈਗਾ ਜਿਹੜਾ ਦਿਖਦਾ ਪਿਆ ਬਾਹਰ, ਜਿਹੜੀ ਪਰਸੈਪਸ਼ਨ ਬਣ ਰਹੀ ਹੈ, ਤੁਸੀਂ ਵਾਰ ਵਾਰ ਗੱਲ ਕਹਿ ਰਹੇ ਹੋ SGPC। ਬਿਲਕੁਲ ਠੀਕ ਕਹਿ ਰਹੇ, ਕੀ ਜਵਾਬ ਦਿਓਗੇ ਤੁਸੀਂ? ਇਹ ਬਿਲਕੁਲ ਠੀਕ ਕਹਿ ਰਹੇ ਹਾਂ। ਜੇ ਤੁਹਾਨੂੰ ਯਾਦ ਹੋਏ 2004 ਦੇ ਵਿੱਚ ਜਦੋਂ SGPC ਇਲੈਕਸ਼ਨਾਂ ਹੋਈਆਂ ਸੀ, ਉਦੋਂ ਵੀ ਕਾਂਗਰਸ ਸਰਕਾਰ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਪੂਰਾ ਅੱਗੇ ਕੀਤਾ, ਰਵਿੰਦਰ ਸਿੰਘ ਹੋਣਾ ਨੂੰ ਵੀ ਪੂਰਾ ਅੱਗੇ ਕੀਤਾ। ਉਦੋਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਵੀ SGPC ਦੇ ਵਿੱਚ ਜਿਹੜਾ ਹੈ ਵੀ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਨੁਮਾਇੰਦਾ ਪਾਰਟੀ ਹੈ ਇਹਨਾਂ ਤੋਂ ਕਿਸੇ ਤਰੀਕੇ ਨਾਲ ਅਸੀਂ ਵਾਪਸ ਲੈ ਲਿਆ ਜਾਏ, ਬਟ ਉਦੋਂ ਵੀ ਇਹ ਫੇਲ ਹੋਏ। ਅੱਜ ਵੀ ਸਿੰਦਰ ਸਿੰਘ ਗਿੱਲ, ਇੱਕ ਮਿੰਟ ਸਿੰਦਰ ਸਿੰਘ ਗਿੱਲ, ਮੈਂ ਸਵਾਲ ਤੁਹਾਡੇ ਤੋਂ ਲੈ ਰਿਹਾ ਸਿੰਦਰ ਸਿੰਘ ਗਿੱਲ, ਤੁਸੀਂ ਇਹ ਗੱਲ ਕਹੀ ਹੈ ਕਿ ਫੇਲ ਹੋ ਗਏ। ਇੱਕ ਮਿੰਟ ਸਿੰਦਰ ਸਿੰਘ ਗਿੱਲ, ਸੁਣ ਲਓ ਸਿੰਦਰ ਗਿੱਲ, ਤੁਸੀਂ ਇਹ ਗੱਲ ਕਹੀ ਹੈ ਕਿ ਇਹਨਾਂ ਨੂੰ ਮੌਕਾ ਉਦੋਂ ਵੀ ਦਿੱਤਾ, ਕਾਂਗਰਸ ਇਹਨਾਂ ਦੀ ਪਿੱਠ ਥਾਪੜੀ, ਉਦੋਂ ਫੇਲ ਹੋ ਗਏ। ਫਿਰ ਜਦੋਂ ਤੁਹਾਨੂੰ ਪਤਾ ਸੀ ਇਹ ਫੇਲ ਹੋ ਰਹੇ ਆ ਵਾਰ ਵਾਰ, ਤੁਸੀਂ ਵੀ ਚਾਹੁੰਦੇ ਸੀਗੇ ਇਹੋ ਜਿਹੇ ਮੁੱਦੇ ਉਛਾਲ ਦਿਓ ਕਿ ਮੁੱਦਾ ਜਿਹੜਾ ਅਸਲ ਵਿੱਚ ਹੈਗਾ ਉਹ ਡੀਰੇਲ ਹੋ ਜਾਵੇ, ਕਿ ਦਾਦੂਵਾਲ ਦਾ ਨਾਮ ਲਿਓ ਵਿੱਚ, ਕੈਪਟਨ ਚਰਨ ਸਿੰਘ ਸਿੱਧੂ ਦਾ ਨਾਮ ਲਿਓ ਵਿੱਚ, ਬਰਗਾੜੀ ਇਨਸਾਫ ਮੋਰਚਾ ਜ਼ਿਕਰ ਕਰ ਦਿਓ, ਤੁਸੀਂ ਚਾਹੁੰਦੇ ਸੀ ਮੁੱਦਾ ਡੀਰੇਲ ਹੋ ਜਾਵੇ। ਚੀਜ਼ KPG ਸਾਹਮਣੇ ਦਿਖ ਰਹੀ ਹੈ, ਅੱਜ ਬਰਗਾੜੀ ਕਾਂਡ ਦੇ ਵਿੱਚ ਮੁਤਵਾਜੀ ਜਥੇਦਾਰ ਉੱਥੇ ਬੈਠੇ ਆ ਮੋਰਚਾ ਲਾ ਕੇ। ਮੈਂ ਅੱਜ ਲੀਗਲੀ ਗੱਲ ਕਰਦਾ, ਜਿਹੜੀ ਸਿੱਟ ਸਾਡੀ ਸਰਕਾਰ ਵੇਲੇ ਤਿਆਰ ਕੀਤੀ ਗਈ ਸੀ ਉਸੇ ਸਿੱਟ ਟੀਮ ਨੇ ਹੁਣ ਕੰਮ ਕੀਤਾ। ਜਿਹੜੇ ਮੁਲਜ਼ਮਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਫੜ ਲਿਆ ਗਿਆ, ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਅੱਜ ਮੈਂ ਇੱਥੇ ਪੈਨਲ 'ਚ ਹੀ ਪੁੱਛ ਲੈਂਦਾ, ਇਹਨਾਂ ਨੇ ਗੱਲ ਕੀਤੀ ਜੀ ਇਹਨਾਂ ਨੇ ਉਦੋਂ FIR ਕੀਤੀ ਜਾਂ ਬਾਈ ਨੇਮ ਨਹੀਂ ਕੀਤੀ ਵੀ ਕਿਸ ਬੰਦੇ ਨੇ ਗੋਲੀ ਚਲਾਈ ਅਤੇ ਕਿੰਨੇ ਕਿਹਨੂੰ ਮਾਰਿਆ। ਹੁਣ SSP ਦਾ ਵਿੱਚ ਨਾਮ ਆ ਗਿਆ, SP ਦਾ ਆ ਗਿਆ, SHO ਦਾ ਆ ਗਿਆ। ਕਿਹਨੇ ਦਿੱਤੇ ਨਾਮ? ਤੁਸੀਂ ਦਿੱਤੇ? ਨਹੀਂ, ਸਿੱਟ ਨੇ, ਜੋ ਸਿੱਟ ਨੇ ਇਨਕੁਆਇਰੀ ਕੀਤੀ ਹੈ, ਕਮਿਸ਼ਨ ਨੇ ਰਿਕਮੈਂਡ ਕੀਤਾ, ਕਮਿਸ਼ਨ ਨੇ ਰਿਕਮੈਂਡ ਕੀਤਾ, ਉਹ ਅੱਜ ਹੋ ਗਿਆ। ਮੈਨੂੰ ਇਹ ਦੱਸੋ ਵੀ ਜੇ ਵਿਧਾਨ ਸਭਾ ਵਿੱਚ ਹਰ ਇੱਕ ਗੱਲ ਨੂੰ ਬਾਦਲ ਫੈਮਿਲੀ ਸ਼੍ਰੋਮਣੀ ਅਕਾਲੀ ਦਲ ਡਾਇਵਰਟ ਕਰਦੇ ਰਹੇ, ਉਹਨਾਂ ਨੇ ਇੱਕ ਮਿੰਟ, ਕਮਿਸ਼ਨ ਦੀ ਸਿਫਾਰਿਸ਼ ਤੋਂ ਬਾਅਦ ਜੇ ਉਹਨਾਂ ਦਾ ਨਾਮ ਆ ਗਿਆ ਉਹਦਾ ਕ੍ਰੈਡਿਟ ਵੀ ਤੁਸੀਂ ਲੈਣਾ? ਨਾਮ ਕਿੱਥੋਂ ਆ ਗਿਆ? ਤੁਸੀਂ ਕਰਦੇ ਨਾ ਕਾਰਵਾਈ, ਨਾਮ ਛਾਤੀ ਪੂਰਾ ਕਿਵੇਂ ਹੋ ਗਈ? ਕਿੱਥੇ ਦੀ ਪੁਲਿਸ ਦਾ ਜ਼ਿਕਰ ਕੀਤਾ ਸੁੰਦਰ ਸਿੰਘ ਸਾਹਿਬ ਨੇ? ਕਾਂਡ ਪਛਾਤੀ ਪੁਲਿਸ ਕਿਵੇਂ ਹੋ ਗਈ? 2.5 ਸਾਲ ਕਿੱਥੇ ਗਏ ਤੁਸੀਂ? ਇਹਨਾਂ ਨੇ ਕਿਹੜਾ ਬਾਈ ਨੇਮ ਦੱਸਿਆ ਉੱਥੇ ਦੱਸ ਦਿਓ ਮੈਨੂੰ, ਕਮਿਸ਼ਨ 'ਚ ਕਿੱਥੇ ਲਿਖਿਆ ਵੀ ਫਲਾਨੇ ਕਾਂਸਟੇਬਲ ਨੇ ਜਾਂ ਫਲਾਨੇ ASI ਨੇ ਫਾਇਰ ਮਾਰਿਆ? ਕਿੱਥੇ ਲਿਖਿਆ?
ਫਿਰ ਤੁਹਾਨੂੰ ਡਰ ਕੋ ਲੱਗਦਾ ਪਿਆ ਸੀ ਸਾਨੂੰ ਤੁਸੀਂ ਬਾਹਰ ਕੋ ਬਚੇ ਭਾਈ ਤਾਂ ਪਹਿਲਾਂ ਹੀ ਕਹਿ ਰੁਕਦੇ ਤੁਸੀਂ ਉੱਥੇ ਗੱਲ ਕਰਦੇ ਫਿਰ ਰੁਕਦੇ ਝੂਠ ਦੇ ਜਦੋਂ ਇੱਕ ਪਲੈਨਿੰਗ ਕੀਤੀ ਗਈ ਆ ਸਾਰਾ ਕੁਛ ਡਾਇਰੈਕਟਰ ਪ੍ਰੋਡਿਊਸਰ ਐਕਟਰ ਸਾਰੇ ਆਪ ਹੀ ਨੇ ਅਖੀਰ ਚ ਤੁਸੀਂ ਗੱਲ ਕਰੋ ਬੇਅਦਬੀ ਹੋਈ ਉਹਦੇ ਮੁਲਜ਼ਮ ਫੜ ਲਏ ਗਏ ਸ਼ੂਟ ਆਊਟ ਹੋਇਆ ਦੋ ਮੁੰਡਿਆਂ ਦੀ ਸ਼ਹਾਦਤ ਹੋ ਗਈ ਉਹਦੇ ਤੇ ਫੋਕਸ ਰੱਖੋ ਤੇ ਤੁਸੀਂ ਆ ਕੇ ਧਿਆਨ ਦੇ ਦਿਓ ਨਾ ਤੁਸੀਂ ਆ ਕੇ ਦੱਸੋ ਤੁਸੀਂ ਆ ਕੇ ਦੱਸੋ ਕਿ ਪੁਲਿਸ ਨੂੰ ਹੁਕਮ ਕਿਹਨੇ ਦਿੱਤਾ ਸਿੰਦਰ ਸਿੰਘ ਗਿੱਲ ਤੁਸੀਂ ਆ ਕੇ ਕਿਉਂ ਨਹੀਂ ਦੱਸਿਆ ਪੁਲਿਸ ਨੂੰ ਹੁਕਮ ਕਿਹਨੇ ਦਿੱਤਾ ਸੀ ਰਾਤੀ ਫੋਨ ਕੀਤਾ ਸਿੰਦਰ ਸਿੰਘ ਗਿੱਲ ਸੀਐਮ ਸੁੱਤਾ ਹੋਇਆ ਸਿੰਦਰ ਸਿੰਘ ਗਿੱਲ ਸੀਐਮ ਨੇ ਤੇ ਖੁਦ ਸਿੰਦਰ ਸਿੰਘ ਗਿੱਲ ਤੁਸੀਂ ਆ ਕੇ ਦੱਸੋ ਨਾ ਤੁਸੀਂ ਆ ਕੇ ਦੱਸੋ ਸਾਰੇ ਲੋਕਾਂ ਨੂੰ ਕੈਨ ਬੀ ਹੈਲਡ ਰਿਸਪੋਨਸੀਬਲ ਤੁਸੀਂ ਸਾਰੇ ਲੋਕਾਂ ਨੂੰ ਦੱਸੋ ਕੋਈ ਪੁਲਿਸ ਸਭ ਨੂੰ ਪਤਾ ਸਭ ਨੂੰ ਪਤਾ ਕਿੰਨੇ ਹੁਕਮ ਦਿੱਤੇ ਆਣੇ ਨੇ ਨਹੀਂ ਇੱਕ ਮਿੰਟ ਮੇਰੇ ਕੋਈ ਹੁਕਮ ਪੁਲਿਸ ਪੁਲਿਸ ਮੁਖੀ ਨੇ ਕਮਿਸ਼ਨ ਦੱਸ ਦੇ ਪੁਲਿਸ ਮੁਖੀ ਨੇ ਕਮਿਸ਼ਨ ਦੱਸ ਦੇ ਤੁਸੀਂ ਕਿਉਂ ਨਹੀਂ ਦੱਸਦੇ ਤੁਸੀਂ ਮੌਕੇ ਸਰਕਾਰ ਦੱਸ ਰਹੇ ਹੋ ਫਾਇਰਿੰਗ ਹੋਈ ਕਿ ਨਹੀਂ ਫਿਰ ਤੁਸੀਂ ਸੁਣਦੇ ਤੇ ਪਏ ਨਹੀਂ ਮੇਰੀ ਗੱਲ ਪੁਲਿਸ ਮੁਖੀ ਨੇ ਆਪਦੇ ਆਪ ਫੈਸਲਾ ਕਰ ਲਿਆ ਪੁਲਿਸ ਮੌਕੇ ਤੇ ਸੀ ਜਿਹੜੀ ਜੇ ਉਹਨਾਂ ਨੇ ਫਾਇਰ ਕੀਤਾ ਤੇ ਉਹਨਾਂ ਨੂੰ ਨਾਮ ਉਹਨਾਂ ਦੇ ਹੀ ਆਇਆ ਫਿਰ ਜੇ ਉਹਨਾਂ ਨੂੰ ਡੈਰੋਗੇਟ ਕੀਤਾ ਜਾ ਅਜੇ ਜੇ ਨਹੀਂ ਜੇ ਕਾ ਤਾਂ ਉਹ ਤੇ ਨਾਮ ਆ ਗਏ ਨੇ ਮਸੀਹ ਤੇ ਕਹਿ ਰਹੇ ਆ ਵੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਫਾਇਰ ਕੀਤਾ ਉਹਨਾਂ ਦੇ ਨਾਮ ਆ ਗਏ ਮੇਰਾ ਸਵਾਲ ਸੁਣ ਲਓ ਪਹਿਲਾਂ ਡਿਪਟੀ ਸਿੰਦਰ ਸਿੰਘ ਗਿੱਲ ਸਵਾਲ ਸੁਣ ਲਓ ਸਿੰਦਰ ਸਿੰਘ ਗਿੱਲ ਪੁਲਿਸ ਨੇ ਆਪਦੇ ਆਪ ਫੈਸਲਾ ਕੀਤਾ ਜਾਂ ਕਿਸੇ ਨੇ ਕਰਦੀ ਹੈ ਫੈਸਲਾ ਇਹਦਾ ਪੁਲਿਸ ਤੁਹਾਡੇ ਕਹਿਣੇ ਤੋਂ ਬਾਹਰ ਸੀ ਕਹਿਣੇ ਕੀ ਪੁਲਿਸ ਕਰ ਦਿੰਦੀ ਹੈ ਮੌਕੇ ਤੇ ਫੈਸਲੇ ਜਸੇ ਸਿੰਘ ਮੌਕੇ ਤੇ ਫੈਸਲੇ ਕਰਦੀ ਹੈ ਜਸੇ ਸਿੰਘ ਪਰ ਇਹਨਾਂ ਨੇ ਤਾਂ ਸਟੋਰੀ ਉੱਧਰ ਲੈ ਕੇ ਜਾਣੀ ਹੈ ਨਾ ਵੀ ਬਾਦਲਾਂ ਨੇ ਕਿਹਾ ਵੀ ਫਾਇਰ ਕਰੋ ਗਲਤ ਆ ਇਹ ਕਹਾਣੀ ਸਾਰੀ ਜਸੇ ਬਾਦਲ ਉਹਨਾਂ ਨੂੰ ਫੜ ਕੇ ਅੰਦਰ ਲੈ ਗਏ ਇੱਕ ਮਿੰਟ ਸੁਣ ਲਓ ਜਦੋਂ ਇੱਕ ਬੰਦੇ ਨੇ ਮਾਈਂਡ ਸੈਟ ਬਣਾ ਲਿਆ ਇਹਨਾਂ ਨੇ ਸਾਰਿਆਂ ਨੇ ਇੱਕ ਮਿੰਟ ਪਲੀਜ਼ ਗੱਲ ਹੀ ਉਹ ਚ ਕੀ ਬੋਲਣਾ ਹੁਣ ਜਸੇ ਸਿੰਘ ਤੁਸੀਂ ਨਾਲ ਵਕੀਲ ਵੀ ਹੋ ਜਸੇ ਸਿੰਘ ਜਿਹੜੀ ਕਮਿਸ਼ਨ ਦੀ ਰਿਪੋਰਟ ਆ ਉਹਦੇ ਵਿੱਚ ਇੱਕ ਡੀਜੀਪੀ ਦਾ ਪੰਨਾ ਵੀ ਲੱਗਿਆ ਹੋਇਆ ਉਸ ਵੇਲੇ ਦੇ ਡੀਜੀਪੀ ਦਾ ਪੰਨਾ ਲੱਗਿਆ ਹੋਇਆ ਜਦੋਂ ਉਸ ਡੀਜੀਪੀ ਦੇ ਪੰਨੇ ਦੇ ਵਿਚਾਰੇ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਹੋਈਆਂ ਜਿਹੜੀ ਹੁਣ ਸਿੰਦਰ ਸਿੰਘ ਗੱਲ ਕਹਿ ਰਿਹਾ ਹੈਗਾ ਕਿ ਪੁਲਿਸ ਨੇ ਆਪਦੇ ਆਪ ਫੈਸਲਾ ਕਰ ਲਿਆ ਇਸ ਨੂੰ ਮੰਨ ਲਿਆ ਜਾਵੇ ਫਿਰ ਇਹਨਾਂ ਪੁਲਿਸ ਇਹਨਾਂ ਦੇ ਕਹਿਣੇ ਵਿੱਚ ਨਹੀਂ ਸੀ ਮੈਂ ਪਹਿਲਾਂ ਫਿਰ ਉਸ ਸੈਗਮੈਂਟ ਤੇ ਆਉਂਗਾ ਕਿਉਂਕਿ ਮੈਨੂੰ ਉਸ ਵੇਲੇ ਦਾ ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ ਤੁਸੀਂ ਪਿਛਲੇ ਸੈਗਮੈਂਟ 'ਚ ਮੈਨੂੰ ਐਂਬੁਸ਼ ਕੀਤਾ ਸੀ ਐਂਬੁਸ਼ ਜਰਨਲਿਜ਼ਮ ਨਾ ਕਰੋ ਠੀਕ ਹੈ ਕਬਜ਼ਾ ਵਰਡ ਮੈਂ ਉਸ ਵੇਲੇ ਵੀ ਕਿਹਾ ਸੀਗਾ ਕਿ ਕੋਈ ਵੀ ਸਾਡਾ ਐਮਐਲਏ ਯੂਜ਼ ਕਰ ਹੀ ਨਹੀਂ ਸਕਦਾ ਉਹ ਆਜ਼ਾਦ ਕਰਵਾਉਣ ਦੀ ਗੱਲ ਕਰ ਸਕਦਾ ਐਸਡੀਪੀਸੀ ਨੂੰ ਦੁਬਾਰਾ ਅਕਾਲੀ ਦਲ ਦੇ ਚੁੰਗਲ ਤੋਂ ਦੁਬਾਰਾ ਸੁਣ ਲਓ ਮੈਂ ਉਹੀ ਤੁਹਾਨੂੰ ਕਹਿ ਰਿਹਾ ਤੁਸੀਂ ਕਬਜ਼ਾ ਵਰਡ ਕਬਜ਼ਾ ਵਰਡ ਮੈਂ ਖੜਾ ਦੇ ਸ਼ਬਦ ਤੇ ਉਸ ਤੋਂ ਬਾਅਦ ਤੁਸੀਂ ਆਪ ਕਿਹਾ ਵੀ ਕਬਜ਼ਾ ਵਰਡ ਯੂਜ਼ ਨਹੀਂ ਹੋਇਆ ਮੈਂ ਆਪਦੇ ਸ਼ਬਦ ਤੇ ਖੜਾ ਕਬਜ਼ਾ ਵਰਡ ਜਸਦੇਵ ਸਿੰਘ ਕਿਉਂ ਟਾਈਮ ਵੇਸਟ ਕਰ ਰਹੇ ਫਿਰ ਉੱਪਰ ਦੀ ਪੋਲਿਟਿਕਸ ਖੇਡੀ ਇਹਨਾਂ ਨੇ ਡਾਕਟਰ ਸੰਧੂ ਨੇ ਠੀਕ ਹੈ ਇਹਨਾਂ ਨੂੰ ਵੀ ਪਤਾ ਉਸ ਚੀਜ਼ ਦਾ ਮਤਲਬ ਕੀ ਸੀਗਾ ਜੋ ਕੁਲਤਾਰ ਸੰਧਵਾ ਨੇ ਕਿਹਾ ਆਜ਼ਾਦ ਕਰਾਉਣ ਦਾ ਸੀਗਾ ਐਸਜੀਪੀਸੀ ਨੂੰ ਤੇ ਇਹਨਾਂ ਨਾਲ ਵੀ ਇੱਥੇ ਜੋ ਉਹੀ ਹੈ ਨਾ ਕਿ ਕਾਂਗਰਸ ਹੈਗੀ ਹੈ ਪੋਲਿਟਿਕਸ ਇਹਨਾਂ ਦੀ ਜ਼ਬਰਦਸਤੀ ਨਿਕਲੀ ਜਾਣੀ ਹੈ ਕਿਤੇ ਨਾ ਕਿਤੇ ਜਿੱਥੇ ਤੱਕ ਗਿੱਲ ਸਾਹਿਬ ਦੀ ਗੱਲ ਦਾ ਸਵਾਲ ਹੈ ਗਿੱਲ ਸਾਹਿਬ ਮੈਂ ਤੁਹਾਨੂੰ ਦੱਸ ਦਿੰਦਾ ਪਹਿਲੀ ਗੱਲ ਕੋਈ ਹੀਅਰ ਸੇ ਐਵੀਡੈਂਸ ਨਹੀਂ ਹੈਗਾ ਕੋਈ ਵੀ ਹੀਅਰ ਸੇ ਐਵੀਡੈਂਸ ਨਹੀਂ ਹੈ ਉਹਦੇ 'ਚ ਕੋਈ ਵੀ ਤਾਂ ਮੇਰਾ ਮਤਲਬ ਹੈ ਜੇ 100 ਟਾਈਪ ਦੇ ਐਵੀਡੈਂਸ ਹੈ ਨਾ 150 ਤੋਂ ਉੱਪਰ ਵਿਟਨੈਸਿਸ ਨੇ ਉਹਦੇ 'ਚ ਉਹਦੇ 'ਚ ਹੋ ਸਕਦਾ ਕਿ 15 20 25 30 ਲੋਕਾਂ ਨੇ ਹੀਅਰ ਸੇ ਐਵੀਡੈਂਸ ਦੀ ਗੱਲ ਕੀਤੀ ਹੋਏਗੀ ਐਂਡ ਹੀਅਰ ਸੇ ਐਵੀਡੈਂਸ ਵੀ ਐਡਮਿਸਿਬਲ ਹੈ ਸੈਕਸ਼ਨ 'ਚ ਇੰਡੀਅਨ ਐਵੀਡੈਂਸ ਐਕਟ ਦੇ ਅੰਡਰ ਉਹ ਹੁਣ ਮੈਂ ਜ਼ਿਆਦਾ ਕਾਨੂੰਨ 'ਚ ਚਲੇ ਗਿਆ ਤਾਂ ਇੱਥੇ ਉਹ ਚੀਜ਼ ਸਮਝ ਨਹੀਂ ਆਉਣੀ ਸੁਣ ਲਓ ਮੈਂ ਆ ਰਿਹਾ ਫੈਸਲਾ ਲੈ ਲੈਂਦੇ ਗਿੱਲ ਸਾਹਿਬ ਆ ਰਿਹਾ ਕੋਈ ਫੈਸਲਾ ਪੁਲਿਸ ਨੇ ਆਪ ਨਹੀਂ ਲਿਆ 1% ਫੈਸਲਾ ਪੁਲਿਸ ਨੇ ਆਪ ਨਹੀਂ ਲਿਆ ਤੁਹਾਨੂੰ ਪਤਾ ਹੈ ਜ਼ੋਰਾ ਸਿੰਘ ਕਮਿਸ਼ਨ ਦਾ ਤੁਸੀਂ ਕਹਿ ਰਹੇ ਹੋ ਨਾ ਇੱਥੇ ਕਿ ਵੀ ਹਾਂਜੀ ਤੁਸੀਂ ਕੰਸਟੀਟਿਊਟ ਕੀਤਾ ਸੀ ਬਹੁਤ ਕੰਮ ਕੀਤਾ ਜ਼ੋਰਾ ਸਿੰਘ ਕਮਿਸ਼ਨ ਦੇ ਕੋਲ ਜ਼ੋਰ ਏ ਉਮਰਾ ਨੰਗਲ SSP IG ਉਹਨੇ ਕਿਹਾ ਵੀਡੀਓ ਫੁਟੇਜ ਹੈ ਤੁਹਾਨੂੰ ਪਤਾ ਉਹਨਾਂ ਦਾ ਕੀ ਜਵਾਬ ਸੀਗਾ ਕਹਿੰਦੇ ਜੀ ਵੀਡੀਓ ਫੁਟੇਜ ਡਿਸਟਰੋਏ ਹੋ ਗਈ ਪਰ ਸੇਮ ਵੀਡੀਓ ਫੁਟੇਜ ਉਹੀ SHO ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਸਾਹਮਣੇ ਕਹਿੰਦਾ ਜੀ ਵੀਡੀਓ ਫੁਟੇਜ ਅਵੇਲੇਬਲ ਹੈ ਹਾਲਾਂਕਿ ਉਸ ਤੋਂ ਬਾਅਦ ਕਿਸੇ ਹੋਰ ਸੋਰਸ ਤੋਂ ਵੀਡੀਓ ਫਿੱਟ ਹੋ ਜਾਂਦੀ ਹੈ ਉਹ ਵੀਡੀਓ ਫੁਟੇਜ 1 ਘੰਟੇ ਦੀ ਵੀਡੀਓ ਫੁਟੇਜ 'ਚੋਂ 15 ਮਿੰਟ ਦੀ ਵੀਡੀਓ ਫੁਟੇਜ ਜਸਟਿਸ ਰਣਜੀਤ ਸਿੰਘ ਨੇ ਐਕਸਪਲੇਨ ਕੀਤੀ ਹੈ ਜੇ ਤੁਸੀਂ ਇਟੈਲਿਕਸ ਦੇ ਵਰਡ ਪੜ੍ਹ ਲਓ 50 ਤੋਂ 55 ਪੇਜ ਤੱਕ ਗਿੱਲ ਸਾਹਿਬ ਤੁਸੀਂ ਰੋ ਪਾਓਗੇ ਕਿਸ ਹਿਸਾਬ ਨਾਲ ਪਲਾਨ ਹੋਇਆ ਨਾ ਪੁਲਿਸ ਚੌਂਕ ਤੋਂ ਤੁਹਾਨੂੰ ਪਤਾ ਪੁਲਿਸ ਨੇ ਕੀ ਸਟੋਰੀ ਪੁੱਟ ਕੀਤੀ ਸੀਗੀ ਪੁਲਿਸ ਨੇ ਪਿਛਲੇ ਸਾਲ ਜਦੋਂ ਤੁਹਾਡੇ ਟਾਈਮ 'ਤੇ ਪੁਲਿਸ ਨੇ ਇਹ ਸਟੋਰੀ ਪੁੱਟ ਕੀਤੀ ਸੀਗੀ ਕਿ ਲੋਕਾਂ ਨੇ ਆ ਕੇ ਪੁਲਿਸ ਥਾਣੇ ਨੂੰ ਘੇਰ ਲਿਆ ਤਾਂ ਗੋਲੀ ਚਲਾਉਣੀ ਪਈ ਉਹ ਗੱਲ ਸਿਰੇ ਤੋਂ ਉਹ ਗੱਲ ਮਤਲਬ ਉਹ ਬਿਲਕੁਲ ਇਸ ਹੱਦ ਤੱਕ ਗਲਤ ਸਾਬਤ ਹੋਈ ਉਹ ਗੱਲ ਕਿ ਪਤਾ ਲੱਗਿਆ ਕਿ ਇੱਕ ਮਿੰਟ ਗੋਲੀ ਚੱਲਣ ਤੋਂ ਠੀਕ 2 ਮਿੰਟ ਪਹਿਲਾਂ ਚੌਂਕ ਤੋਂ ਪੁਲਿਸ ਵਾਪਸ ਭੱਜੀ ਹੈ ਵਾਪਸ ਆਈ ਹੈ ਉੱਥੇ ਜਸਟਿਸ ਰਣਜੀਤ ਸਿੰਘ ਕਹਿ ਰਹੇ ਸਮਝ ਨਹੀਂ ਆ ਰਹੇ ਵਾਪਸ ਕਿਉਂ ਆ ਗਈ ਗੋਲੀ ਚੱਲੀ ਫਿਰ ਪੁਲਿਸ ਵਾਪਸ ਆਈ ਹੈ ਇਹਦਾ ਮਤਲਬ ਕੀ ਹੈ ਇਹਦਾ ਮਤਲਬ
ਪੁਲਿਸ ਨੂੰ ਪਤਾ ਸੀਗਾ ਇੱਕ ਮਿੰਟ ਹਰ ਥਾਂ ਤੇ ਆਈ ਵਿਟਨੈਸ ਨਹੀਂ ਹੁੰਦਾ ਮਰਡਰਰ ਦਾ ਉੱਥੇ ਸਰਕਮਸਟੈਂਸ਼ੀਅਲ ਐਵੀਡੈਂਸ ਹੀ ਹੁੰਦਾ ਤੁਸੀਂ ਮੈਨੂੰ ਦੱਸੋ ਠੀਕ 2 ਮਿੰਟ ਪਹਿਲਾਂ ਪੁਲਿਸ ਭੱਜ ਗਈ ਕਿਉਂ ਵਾਪਸ ਆ ਗਈ ਇਹਦਾ ਮਤਲਬ ਪੁਲਿਸ ਨੂੰ ਪਤਾ ਸੀ ਗੋਲੀ ਚਲਾਣੀ ਹੈ ਹੁਣ ਗ੍ਰਿਫਤਾਰੀ ਹਿਸਟਰੀ ਚ ਦਰਜ ਕਰੋ ਇਨ ਦਾ ਸੈਂਸ ਕਿ ਸਾਡੇ ਖਿਲਾਫ ਇੱਕ ਪਰਚਾ ਕਰੋ ਕਿ ਅਸੀਂ ਗ੍ਰਿਫਤਾਰੀਆਂ ਦੇ ਰਹੇ ਹਾਂ ਐਂਡ ਉੱਥੇ ਉਹ ਮੰਨ ਗਿਆ ਉੱਥੇ ਪ੍ਰੈਜੈਂਟ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਕਿ ਉੱਥੇ ਦਾ ਡੀਸੀ ਫਿਰ ਵੀ ਠੀਕ ਹੈ ਬਾਕੀਆਂ ਨਾਲੋਂ ਡੀਸੀ ਨੇ ਹਰ ਇੱਕ ਗੱਲ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਹਾਂ ਇਹਨਾਂ ਦੀ ਗ੍ਰਿਫਤਾਰੀਆਂ ਪਾ ਦਿਓ ਯਾਰ ਇਹਨਾਂ ਨੂੰ ਚੱਕੋ ਇੱਥੋਂ ਆਰਾਮ ਨਾਲ ਚੱਕੋ ਪਰ ਐਨ ਮੌਕੇ ਤੇ ਸੀਐਮ ਆਫਿਸ ਤੋਂ ਸਪੈਸ਼ਲ ਡਾਇਰੈਕਸ਼ਨਸ ਆਈਆਂ ਕਿ ਨਹੀਂ ਇਹਨਾਂ ਦੀ ਗ੍ਰਿਫਤਾਰੀ ਨਹੀਂ ਪਾਣੀ ਐਵੇਂ ਚੁਕਾਓ ਇਹਨਾਂ ਨੂੰ ਠੀਕ ਹੈ ਤੁਸੀਂ ਹੇਅਰ ਸੇ ਕਹਿ ਦੋਗੇ ਨਾ ਨਹੀਂ ਕਿਉਂ ਤੁਸੀਂ ਕਹਿ ਰਹੇ ਵੀ ਉੱਥੋਂ ਫੋਨ ਆਇਆ ਫਿਰ ਤੁਸੀਂ ਵੀ ਕਹਿੰਦੇ ਸਰ ਉਹਦੇ 6 ਰਿਪੋਰਟ ਰਿਪੋਰਟ ਤੁਸੀਂ ਐਫੀਡੇਵਿਟ ਦੇ ਦੋ ਸਰ ਰਿਪੋਰਟ ਹੈ ਇੱਕ ਮਿੰਟ ਰੁਕੋ ਹਾਈ ਕੋਰਟ ਨੇ ਸਮਨ ਕੀਤੀ ਸਿੰਦਰ ਸਿੰਘ ਗਿੱਲ ਸਿੰਦਰ ਸਿੰਘ ਗਿੱਲ ਤੁਸੀਂ ਵੀ ਉੱਥੇ ਪੇਸ਼ ਹੋ ਜਾਓਗੇ ਇੱਕ ਮਿੰਟ ਨਹੀਂ ਹਾਈ ਕੋਰਟ ਨੇ ਐਵੇਂ ਨਹੀਂ ਸਮਨ ਕੀਤੀ ਸਿੰਦਰ ਸਿੰਘ ਗਿੱਲ ਇੱਕ ਮਿੰਟ ਨਹੀਂ ਕੀਤੀ ਹੈ ਨਾ ਉਹ ਅਗਲੇ ਸਾਲ ਚ ਡੇਟ ਗਈ ਹੈ ਹਾਈ ਕੋਰਟ ਵਿੱਚ ਹੋਰ ਕਿਸੇ ਹੋਰ ਕੇਸ ਇਹ ਗੱਲ ਤੁਹਾਨੂੰ ਉੱਥੇ ਵੀ ਕਹਿਣੀ ਚਾਹੀਦੀ ਸਦਨ ਵਿੱਚ ਵੀ ਕਹਿਣੀ ਚਾਹੀਦੀ ਰੁਕਣਾ ਚਾਹੀਦਾ ਤੁਹਾਨੂੰ ਅਸੀਂ ਕੋ ਰੁਕਦੇ ਜੀ ਝੂਠ ਗੱਲ ਨੂੰ ਜਿਹੜੀ ਚੀਜ਼ ਪਹਿਲਾਂ ਹੀ ਐਕਸਪੋਜ਼ ਹੋ ਚੁੱਕੀ ਹੈ ਠੀਕ ਹੈ ਗਿੱਲ ਸਾਹਿਬ ਸੱਚਾਈ ਤੋਂ ਨਹੀਂ ਭੱਜ ਸਕਦੇ ਇਹ ਸੱਚਾਈਆਂ ਦੇ ਤੁਹਾਡੀਆਂ ਰਿਗਾਰਡਿੰਗ ਇਨਸਾਫ ਮੋਰਚੇ ਸੱਚਾਈਆਂ ਦੇ ਬਾਅਦ ਜੋ ਹੋਣਾ ਹੈ ਇੱਕ ਮਿੰਟ ਸਿੰਦਰ ਸਿੰਘ ਗਿੱਲ ਇੱਕ ਮਿੰਟ ਪਲੀਜ਼ ਤੁਸੀਂ ਰਿਗਾਰਡਿੰਗ ਇਨਸਾਫ ਮੋਰਚੇ ਦੀ ਗੱਲ ਕਰ ਰਹੇ ਹੋ ਉੱਥੇ ਬਲਜੀਤ ਸਿੰਘ ਦਾਦੂਵਾਲ ਨੇ ਸਾਰੇ ਇਲਜ਼ਾਮਾਂ ਨੂੰ ਖਾਰਜ ਕੀਤਾ ਜਿਵੇਂ ਤੁਸੀਂ ਅਕਾਲੀ ਦਲ ਦੇ ਇਲਜ਼ਾਮਾਂ ਨੂੰ ਖਾਰਜ ਕੀਤਾ ਇੱਕ ਉਹਨਾਂ ਨੇ ਹੋਰ ਗੱਲ ਕਹੀ ਹੈ ਬਲਜੀਤ ਸਿੰਘ ਦਾਦੂਵਾਲ ਹਰਾਂ ਨੇ ਜਾਂ ਮਾਨ ਸਾਹਿਬ ਹਰਾਂ ਨੇ ਕਿ ਅਸੀਂ ਇਹ ਧਰਨਾ ਉਹ ਤੱਕ ਖਤਮ ਨਹੀਂ ਕਰਨਾ ਜੋ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਬਿਲਕੁਲ ਠੀਕ ਹੈ ਜੇ ਧਰਨਾ ਉਹਨਾਂ ਨੇ ਮਾਰਿਆ ਕਿਸ ਕੰਮ ਵਾਸਤੇ ਜੇ ਉਹ ਧਰਨਾ ਬਿਨਾਂ ਕਿਸੇ ਕੱਲ੍ਹ ਨੂੰ ਸਿੱਟ ਨਾ ਬਣੇ ਕੱਲ੍ਹ ਨੂੰ ਇਨਵੈਸਟੀਗੇਸ਼ਨ ਨਾ ਕਰੇ ਕੱਲ੍ਹ ਨੂੰ ਅਮਰਿੰਦਰ ਸਿੰਘ ਕੋਈ ਐਕਸ਼ਨ ਹੀ ਨਾ ਲਵੇ ਤੇ ਉਹ ਧਰਨਾ ਪਹਿਲਾਂ ਹੀ ਖਤਮ ਕਰਕੇ ਬਹਿ ਜਾਣ ਇਹ ਤਾਂ ਸਾਰੇ ਕਹਿ ਰਹੇ ਤੁਸੀਂ ਮਿਲ ਕੇ ਚਲਾ ਰਹੇ ਹੋ ਸਾਰਾ ਕੁਝ ਧਰਨਾ ਵੀ ਤੇ ਬੰਦੇ ਕਿਹੜੇ ਫੜਨੇ ਆ ਜੀ ਸੁਣੋ ਇਹਨਾਂ ਦਾ ਤਾਂ ਕੰਮ ਹੀ ਇਹ ਨਾ ਕਿਉਂਕਿ ਇਹ ਆਪ ਹੱਸਦੇ ਇਸ ਕਰਕੇ ਅਸੀਂ ਮਿਲ ਕੇ ਚਲਾ ਰਹੇ ਹਾਂ ਇਹਨਾਂ ਨੂੰ ਪੁੱਛੋ 2.5 ਸਾਲ ਤੁਹਾਡਾ ਰਾਜ ਸੀ ਤੇ ਤੁਸੀਂ ਇੰਨਾ ਹੀ ਨਹੀਂ ਪਤਾ ਕਰ ਸਕੇ ਗੋਲੀ ਕਿਹਨੇ ਚਲਾਈ ਹੈ ਤੇ ਇਹਦਾ ਮਤਲਬ ਸਾਧ ਨੂੰ ਬਚਾ ਰਹੇ ਸੀ ਸੱਚੇ ਸੌਦੇ ਸਾਧ ਦਾ ਸਿੱਧਾ ਨਾਂ ਆ ਰਿਹਾ ਉਹਦੇ ਵਿੱਚ ਔਰ ਉਹ ਹੀ ਵਿਲ ਬੀ ਅਰੈਸਟਡ ਹੀ ਵਿਲ ਬੀ ਇੰਟੈਰੋਗੇਟਡ ਔਰ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ ਔਰ ਮੈਂ ਕਿਹਾ ਉਹਨਾਂ ਨੂੰ ਚੈਲੰਜ ਕਰਦਾ ਮੈਂ ਕਿ ਹਰਪ੍ਰੀਤ ਸਿੱਧੂ ਦੀ ਸਿੱਟ ਬਣਾ ਦਿਓ 24 ਘੰਟਿਆਂ 'ਚ ਨਾ ਸਭ ਕੁਝ ਕੱਢ ਕੇ ਸਾਹਮਣੇ ਰੱਖ ਦਿਓ ਅਤੇ ਮੇਰਾ ਨਾਂ ਹਟਾ ਦਿਓ ਚਲੋ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਸਿੱਟ ਕਿਹਦੀ ਅਗਵਾਈ ਵਿੱਚ ਬਣੇ ਕੀ ਰਾਮ ਰਹੀਮ ਸਿੰਘ ਨੂੰ ਇਸ ਜਾਂਚ ਦੇ ਵਿੱਚ ਸ਼ਾਮਲ ਕਰਨਾ ਬਣਦਾ ਹੈਗਾ ਤਾਂ ਕਿਵੇਂ ਕੀਤਾ ਜਾਵੇਗਾ ਸਵਾਲ ਬਹੁਤ ਸਾਰੇ ਹੈਗੇ ਆ ਬਹਿਸ ਵਿੱਚ ਬੇਪਰਦਾ ਕੌਣ ਹੋਇਆ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਾਂਗੇ ਪੰਜਾਬ ਵਿਧਾਨ ਸਭਾ ਵਿੱਚ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੇ ਹੋਈ ਬਹਿਸ ਦਾ ਸਿੱਟਾ ਕੀ ਹੈ ਡਾਕਟਰ ਤਾਰਾ ਸੰਧੂ ਤੁਹਾਡੇ ਮੈਂ ਆ ਰਿਹਾ ਚਰਨ ਸਿੰਘ ਸਿੱਧੂ ਮੈਂ ਆ ਰਿਹਾ ਤੁਹਾਡੇ ਕੋਲ ਆਊਂਗਾ ਡਾਕਟਰ ਤਾਰਾ ਸੰਧੂ ਤੁਹਾਡੇ ਵਿਧਾਇਕਾਂ ਨੇ ਉੱਥੇ ਮੰਗ ਕੀਤੀ ਵਾਰ ਵਾਰ ਜਿਹੜੇ ਵਿਰੋਧੀ ਪਾਰਟੀ ਬੈਠੀ ਸੀ ਆਮ ਆਦਮੀ ਪਾਰਟੀ ਉਹਨਾਂ ਦੇ ਵਿਧਾਇਕਾਂ ਨੂੰ ਉੱਥੇ ਮੰਗ ਕੀਤੀ ਰਾਮ ਰਹੀਮ ਦਾ ਨਾਮ ਹੈ ਇਸ ਵਿੱਚ ਸ਼ਾਮਲ ਕੀਤਾ ਜਾਵੇ ਜਿਹੜੇ ਇਸ ਕੇਸ ਦੇ ਵਿੱਚ ਦੋਸ਼ੀ ਹੈਗੇ ਉਹਨਾਂ 'ਤੇ ਕੇਸ ਦਰਜ ਕੀਤਾ ਜਾਵੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਪਾਇਆ ਜਾਵੇ ਝੋਲੀ ਵੀ ਅੱਡੀ ਗਈ ਉੱਥੇ ਨਵਜੋਤ ਸਿੰਘ ਸਿੱਧੂ ਹਰਾਂ ਨੇ ਝੋਲੀ ਅੱਡੀ ਹੈ ਠੀਕ ਹੈ ਹੋਰ ਤੁਹਾਡੇ ਹੋਰ ਵੀ ਜਿੰਨੇ ਵਿਧਾਇਕ ਹੈਗੇ ਆ ਉਹਨਾਂ ਸਾਰਿਆਂ ਨੇ ਗੱਲ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਦੇ ਅੱਗੇ ਇਹ ਸਾਰੇ ਵਿਧਾਇਕਾਂ ਦੀ ਮੰਗ ਹੈ ਜਿਹੜੀ ਉਹ ਮੰਨੀ ਨਹੀਂ ਜਾ ਸਕਦੀ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਹੋਰ ਟਾਈਮ ਲੈਣਾ ਚਾਹੁੰਦੇ ਆ ਦੇਖੋ ਜੀ ਪਹਿਲੀ ਗੱਲ ਤਾਂ ਇਹ ਆ ਕਿ ਕਿਸੇ ਚੀਜ਼ ਨੂੰ ਜਾਂਚ ਜਿਹੜੀ ਹੈ ਜਿਵੇਂ ਸਤਿੰਦਰ ਗਿੱਲ ਹੋਰਾਂ ਨੇ ਕਿਹਾ ਕਿ ਜੀ ਜਿਹੜੀ ਸੈੱਟ ਬਣਾਈ ਸੀ ਅਸੀਂ ਰਣਬੀਰ ਖਟੜਾ ਦੀ ਅਗਵਾਈ ਵਾਲੀ ਉਹਨੇ ਹੀ ਸੱਚ ਕੱਢਿਆ ਪਰ ਸੱਚ ਉਹਨੇ ਕਦੋਂ ਕੱਢਿਆ ਜਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਆ ਗਈ ਇੱਕ ਮਹਿੰਦਰ ਸਿੰਘ ਬਿੱਟੂ ਹੁਣੇ ਫੜ ਕੇ ਕਿਹਨੇ ਅੰਦਰ ਦਿੱਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਮੈਂ ਕੇਪੀ ਜੀ ਇੱਕ ਸਵਾਲ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਕਿ ਸਾਰੀਆਂ ਗੱਲਾਂ ਇਹਨਾਂ ਦੀਆਂ ਮੰਨ ਲਓ ਪਰ ਇੱਕ ਇਹਨਾਂ ਤੋਂ ਗੱਲ ਪੁੱਛ ਲਓ ਵੀ ਜੋਰਾ ਦੁਨੀਆ ਦਾ ਮੈਂ ਪਹਿਲਾ ਕਮਿਸ਼ਨ ਦੇਖਿਆ ਜਸਟਿਸ ਜੋਰਾ ਸਿੰਘ ਕਮਿਸ਼ਨ ਜਿਸ ਗੱਲ ਲਈ ਗੋਲੀਕਾਂਡ ਨੂੰ ਲੱਭਣ ਲਈ ਬਣਾਇਆ ਹੈ ਉਹਨਾਂ ਦੇ ਮਰੇ ਹੋਏ ਬੰਦਿਆਂ ਦੇ ਕੋਈ ਬਿਆਨ ਨਹੀਂ ਉਹਨਾਂ ਦੇ ਪਰਿਵਾਰ ਦਾ ਲਿਆ ਕਿਸੇ ਚਸ਼ਮਦੀਦ ਦੇ ਬਿਆਨ ਨਹੀਂ ਲਿਆ ਕੋਈ ਰਿਕਮੈਂਡੇਸ਼ਨ ਨਹੀਂ ਕੀਤੀ ਗਈ ਔਰ ਅਣਪਛਾਤੇ ਕਹਿ ਦਿੱਤਾ ਨਾਲ ਕਹਿਤਾ ਵੀ 8 ਜ਼ਿਲ੍ਹਿਆਂ ਦੀ ਪੁਲਿਸ ਨੇ ਮੈਨੂੰ ਕੋਆਪਰੇਟ ਨਹੀਂ ਕੀਤਾ ਇੱਕ ਗੱਲ ਇਸ ਕਰਕੇ ਇਹ ਜਿਹੜੀ ਨਵੀਂ ਬਣੀ ਹੈ ਜਸਟਿਸ ਜੋਰਾ ਸਿੰਘ ਕਮਿਸ਼ਨ
ਇਹਨੇ 162 ਤਾਂ ਕੇਸ ਅੰਗਾਲੇ ਆ 100 ਥਾਂ ਤੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਬਹੁਤ ਮਿਹਨਤ ਕਰਕੇ ਇਹ ਰਿਪੋਰਟ ਆਈ ਹੈ ਸਾਰਾ ਸੰਦੂਕ ਮੇਰਾ ਸਵਾਲ ਫਿਰ ਉੱਥੇ ਆ ਕੇ ਰੁਕਿਆ ਨਹੀਂ ਇਹ ਗੱਲ ਮੇਰਾ ਸਵਾਲ ਫਿਰ ਉੱਥੇ ਰੁਕਿਆ ਹੋਇਆ ਰਾਮ ਰਹੀਮ ਨੂੰ ਇਸ ਕੇਸ ਵਿੱਚ ਸ਼ਾਮਲ ਕੀਤਾ ਜਾਵੇਗਾ ਜਾਂ ਨਹੀਂ ਜੇ ਉਹਦੇ ਤੱਕ ਗੱਲ ਪਹੁੰਚਦੀ ਹੋਈ ਹਜੇ ਤਾਂ ਹਜੇ ਗੱਲ ਹੀ ਨਹੀਂ ਪਹੁੰਚੀ ਡਾਟਾ ਦਾਰਾ ਸੰਧੂ ਹਜੇ ਗੱਲ ਹੀ ਨਹੀਂ ਪਹੁੰਚੀ ਮਾਫ ਕਰਨਾ ਡਾਟਾ ਦਾਰਾ ਸੰਧੂ ਤੁਸੀਂ ਕਹਿ ਰਹੇ ਤੁਸੀਂ ਸਾਰੇ ਮੈਂ ਉਹੀ ਤਾਂ ਸਵਾਲ ਕਰ ਰਿਹਾ ਹਜੇ ਤੱਕ ਗੱਲ ਨਹੀਂ ਪਹੁੰਚੀ ਤੁਸੀਂ ਇਹ ਵਾਰ-ਵਾਰ ਗੱਲ ਕਹਿੰਦੇ ਹੋ ਕਿ ਡੇਰਾ ਪ੍ਰੇਮੀਆਂ ਤੱਕ ਇਹ ਤਾਰ ਜੁੜੇ ਹੋਏ ਸੀ ਤੁਸੀਂ ਕੱਢਿਆ ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਹਜੇ ਤੱਕ ਗੱਲ ਨਹੀਂ ਪਹੁੰਚੀ ਨਹੀਂ ਜੇ ਇੱਕ ਮਿੰਟ ਸਵਾਲ ਮੇਰਾ ਹੋਰ ਨਾਲ ਲੈ ਲਓ ਸਵਾਲ ਮੇਰਾ ਹੋਰ ਨਾਲ ਲਓ ਜੇ ਉੱਥੇ ਤੱਕ ਗੱਲ ਪਹੁੰਚਦੀ ਹੈ ਕੀ ਕੁਝ ਹੋਰ ਇਹ ਸਿਆਸਤ ਤੇ ਫਰਕ ਪੈਂਦਾ ਪੰਜਾਬ ਦੀ ਸਿਆਸਤ ਤੇ ਫਰਕ ਪੈਂਦਾ ਕਿਉਂਕਿ ਦੇਖੋ ਇਸ ਕਰਕੇ ਪੈਂਦਾ ਵੀ ਸਤੰਬਰ 2015 ਤੋਂ ਦਸੰਬਰ 2015 ਤੱਕ 60 ਘਟਨਾਵਾਂ ਬੇਅਦਬੀ ਦੀਆਂ ਹੋਈਆਂ ਔਰ ਇਹ ਉਹੀ ਪੀਰੀਅਡ ਹੈ ਜਿਹਦੇ ਚ ਪਹਿਲਾਂ ਉਹਨੂੰ ਰਾਮ ਰਹੀਮ ਨੂੰ ਕਲੀਨ ਚਿੱਟ ਦਿੰਦੇ ਹੋ ਫਿਰ ਤੁਸੀਂ ਨਹੀਂ ਬਿਲਕੁਲ ਨਹੀਂ ਹਜੇ ਤੁਸੀਂ ਕਹਿੰਦੇ ਹੋ ਹਜੇ ਤੱਕ ਉੱਥੇ ਤਾਂ ਗੱਲ ਪਹੁੰਚੂਗੀ ਫਿਰ ਅਸੀਂ ਕਰਾਂਗੇ ਜਿਹੜੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਹੈ ਉਹਨੇ ਕਿਹਾ ਕਿ 46 ਮੈਂਬਰੀ ਕਮੇਟੀ ਚੋਂ ਇੰਨੇ ਬੰਦੇ ਦੂਜੀ ਕਮੇਟੀ ਕਮਿਸ਼ਨ ਦੀ ਰਿਪੋਰਟ ਨੂੰ ਨਹੀਂ ਮੰਨਦੇ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਉਹਦੇ ਮੁਤਾਬਕ ਕਾਰਵਾਈ ਕਰੋਗੇ ਖਟੜੇ ਨੇ ਸਾਫ ਕਿਹਾ ਹੈ ਕਿ ਇਹਦੀ ਤਾਰ ਜਿਹੜੀ ਹੈ ਉਹ ਸੱਚੇ ਸੌਦੇ ਸਾਧ ਦੇ ਘਰ ਤੱਕ ਜਾ ਰਹੀ ਹੈ ਉਹਦੇ ਪੀਏ ਤੱਕ ਜਾ ਰਹੀ ਹੈ ਪੀਏ ਮੀਨਸ ਸਾਧ ਆਪ ਔਰ ਜਿਹੜਾ 2.5 ਸਾਲ ਅਕਾਲੀਆਂ ਨੂੰ ਇਹ ਨਹੀਂ ਪਤਾ ਲੱਗਿਆ ਗੋਲੀ ਕਿੰਨੇ ਫਾਇਰ ਕੀਤੀ ਇਹ ਵੀ ਸੱਚੇ ਸੌਦੇ ਸਾਧ ਨੂੰ ਬਚਾਉਣ 'ਚ ਲੱਗੇ ਹੋਏ ਨੇ ਅੱਜ ਤੁਸੀਂ ਉਹਨੂੰ ਪ੍ਰੋਟੈਕਸ਼ਨ ਰਿਮਾਂਡ 'ਤੇ ਲਿਆਓ ਸਾਰਾ ਮਸਲਾ ਹੀ ਹੱਲ ਹੋਜੂ ਉਹ ਸਾਧ ਨੂੰ ਫੜ ਕੇ ਲਿਆਓ ਸਭ ਦੱਸ ਦੂ ਕਿ ਇਹਨੂੰ ਮੈਂ ਇੰਨੇ ਪੈਸੇ ਦਿੱਤੇ ਇਹਨੂੰ ਇੰਨੇ ਦਿੱਤੇ ਆ ਮੈਂ ਬੇਅਦਬੀਆਂ ਕਰਾਈਆਂ ਮੈਂ ਨਹੀਂ ਕਰਾਈਆਂ ਸਾਰਾ ਮਸਲਾ ਜਿਹੜਾ ਉਹ ਸੱਚੇ ਸੌਦੇ ਸਾਧ 'ਤੇ ਜੜਿਆ ਹੋਇਆ ਜਿੱਦਣ ਉਹਨੂੰ ਤੁਸੀਂ ਪ੍ਰੋਡਕਸ਼ਨ ਫਰੰਟ 'ਤੇ ਲਿਆਓਗੇ ਸਾਰੇ ਮਸਲੇ ਔਨ ਦੀ ਸਪੋਟ ਹੱਲ ਹੋ ਜਾਣਗੇ ਡਿਮਾਂਡ ਉੱਠੀ ਸੀਗੀ ਕਿ ਰਾਮ ਰਹੀਮ ਦਾ ਨਾਮ ਹੈ ਜਿਹੜਾ ਵਿੱਚ ਆਉਣਾ ਚਾਹੀਦਾ ਹੈਗਾ ਹਜੇ ਡਾਕਟਰ ਤਾਰਨ ਸੰਧੂ ਇਹ ਗੱਲ ਕਹਿ ਰਹੇ ਹੈ ਕਿ ਜੋ ਉੱਥੇ ਤੱਕ ਗੱਲ ਪਹੁੰਚੀ ਤਾਂ ਹੁਣ ਦੱਸੋ ਹੁਣ ਕੀ ਕੀਤਾ ਜਾਵੇ ਫਿਰ ਸਿੱਟਾ ਕੀ ਨਿਕਲਦਾ ਇਸ ਬਹਿਸ ਦਾ ਮੈਂ ਤੁਹਾਨੂੰ ਦੱਸਦਾ ਕੱਲ ਦੀ ਇੱਕ ਸਿਰਫ ਪੋਜ਼ਿਟਿਵ ਡਿਵੈਲਪਮੈਂਟ ਦੱਸਦਾ ਜੋ ਥੋੜਾ ਜਿਹਾ ਸਾਡਾ ਮਕਸਦ ਹੱਲ ਹੋਇਆ ਪਹਿਲੀ ਗੱਲ ਤਾਂ ਕੈਪਟਨ ਸਾਹਿਬ ਨੇ ਚੱਕ ਕੇ CBI ਤੇ ਗੱਲ ਸਿੱਟਤੀ ਸੀ ਉਹ ਸਾਨੂੰ ਪਤਾ ਸੀ ਵੀ ਆਪ ਬਾਦਲਾਂ ਦੇ ਖਿਲਾਫ ਜਾਂ ਦੋਸ਼ੀਆਂ ਦੇ ਖਿਲਾਫ ਮੈਂ ਕਹੂੰਗਾ ਰਾਦਰ ਇਹ ਨਹੀਂ ਲੈਣਗੇ ਸਟੈਪ ਤੇ ਉੱਥੇ ਅਸੀਂ ਹੋ ਗਏ ਕੱਲ ਕਾਮਯਾਬ ਸਗੋਂ ਉਹਦੇ 'ਚ ਕਾਂਗਰਸ ਦੇ ਵੀ ਜਿਹੜੇ ਚੰਗੇ MLA ਸੀ ਉਹਨਾਂ ਨੇ ਸਾਥ ਦਿੱਤਾ ਉੱਥੇ ਕਾਮਯਾਬ ਕਿਵੇਂ ਹੋ ਗਈ ਹੁਣ CBI ਤੋਂ ਵਾਪਸ ਆ ਗਈ ਹੁਣ ਜਿਹੜਾ ਉਹਨਾਂ ਦੇ ਪਾਲੇ ਆਜੂਗੀ ਚਲੋ ਮਤਲਬ ਆ ਗਈ ਹੁਣ ਤਾਂ ਉਹਨਾਂ ਨੇ ਸਟੇਟਮੈਂਟ ਦੇ ਦਿੱਤੀ ਠੀਕ ਹੈ ਹੁਣ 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 ਇਹ ਵਾਪਸ CBI ਦੇ ਪਾਲੇ ਤੋਂ ਤੋਂ ਵਾਪਸ ਆ ਕੇ ਇਹ ਹੁਣ ਇਹਨਾਂ ਦੇ ਕੈਪਟਨ ਸਾਹਿਬ ਦੇ ਪਾਲੇ 'ਚ ਆ ਗਈ ਹੈ ਹੁਣ ਜੇ ਕੈਪਟਨ ਸਾਹਿਬ ਨਹੀਂ ਐਕਸ਼ਨ ਲੈਂਦੇ ਤਾਂ ਫਿਰ ਪੂਰੇ ਪੰਜਾਬ ਕੀ ਪੂਰੇ ਵਿਸ਼ਵ 'ਚ ਇਹ ਗੱਲ ਕਲੀਅਰ ਹੋ ਜਾਏਗੀ ਕਿ ਕੈਪਟਨ ਸਾਹਿਬ ਮਤਲਬ ਲੋਕ ਪੁੱਛਣਗੇ ਨਾ ਮੈਂ ਤਾਂ ਕਹਿੰਦਾ ਵਿਰੋਧੀ ਪਾਰਟੀਆਂ ਤੁਹਾਨੂੰ ਛੱਡੋ ਲੋਕਾਂ ਨੇ ਹੀ ਪੁੱਛਣਗੇ ਹੋਰ ਮਹੀਨੇ ਬਾਅਦ ਦੋ ਮਹੀਨੇ ਬਾਅਦ ਤੁਹਾਡੇ ਸਾਹਮਣੇ ਗੱਲਾਂ ਨਿਕਲਣੀਆਂ ਸ਼ੁਰੂ ਹੋਣੀਆਂ ਕੀ ਬਣਿਆ ਜੀ ਕੈਪਟਨ ਸਾਹਿਬ ਕੀ ਕੀਤਾ ਸੋ ਇਹ ਸਾਡਾ ਇੱਕ ਸਟੇਜ ਦੀ ਜਿੱਤ ਹੈ ਠੀਕ ਹੈ ਕਿ ਹੁਣ ਅਕਾਊਂਟੇਬਿਲਟੀ ਹੋਏਗੀ ਹੁਣ ਹੁਣ ਘੱਟੋ ਘੱਟ ਕੈਪਟਨ ਸਾਹਿਬ ਇਹ ਨਹੀਂ ਕਹਿਣਗੇ ਕਿ ਹਾਂਜੀ CBI ਨੇ ਐਕਸ਼ਨ ਨਹੀਂ ਲਿਆ CBI ਨੇ ਹੁਣ ਜਿਹੜਾ ਅੰਦਰ ਕਨਾਈਵੈਂਸ ਹੈ ਉਹ ਸਾਹਮਣੇ ਆਏਗੀ ਜਾਂ ਤਾਂ ਉਹਨਾਂ ਨੂੰ ਹੁਣ ਐਕਸ਼ਨ ਲੈਣਾ ਪੈਣਾ ਨਹੀਂ ਤਾਂ ਲੋਕਾਂ ਨੇ ਉਹਨਾਂ ਤੋਂ ਜਵਾਬ ਮੰਗਣਾ ਸੋ ਇਹ ਹੈ ਕੱਲ ਦੀ ਕਾਮਯਾਬੀ ਬਸ ਇੰਨੀ ਕੁ ਹੋਈ ਹੈ ਜ਼ਿਆਦਾ ਨਹੀਂ ਹੋਈ ਬਟ ਫਿਰ ਵੀ ਇਹ ਇਟ ਇਜ਼ ਗੁੱਡ ਬਿਗਨਿੰਗ ਠੀਕ ਹੈ ਹਾਂ ਸੰਦਰ ਗਿੱਲ ਫਟਾਫਟ ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਹਾਲੇ ਤੱਕ ਜਸਤੇਜ ਜੀ ਗੱਲ ਕਰ ਰਹੇ ਆ ਵੀ ਮੁਲਜ਼ਮ ਕਿੰਨਾ ਨੇ ਬੇਅਦਬੀ ਕੀਤੀ ਜਿਹੜੇ ਅਰੈਸਟ ਹੋ ਚੁੱਕੇ ਆ ਉਹ ਵੀ ਇਹਨਾਂ ਨੂੰ ਪਤਾ ਹੁਣ ਤਾਂ ਇਹ ਗੱਲ ਕਰ ਰਹੇ ਵੀ ਗੋਲੀ ਕਿਸ ਬੰਦੇ ਨੇ ਫਾਇਰ ਕੀਤੀ ਉਹ ਤਾਂ ਜੇ ਇਹਨਾਂ ਨੇ ਸਾਡੇ 'ਤੇ ਐਲੀਗੇਸ਼ਨ ਲਾ ਰਿਹਾ ਜੀ 2.25 ਸਾਲ ਇਹਨਾਂ ਨੂੰ ਨਹੀਂ ਲੱਗਾ ਪਤਾ ਰਿਪੋਰਟ ਦੇ ਵਿੱਚ ਤਾਂ ਅੱਜ ਵੀ ਹੈ ਨਹੀਂ ਵੀ ਬਾਈ ਨੇਮ ਕਿਸ ਬੰਦੇ ਨੇ ਫਾਇਰ ਕੀਤਾ ਮੈਂ ਜਵਾਬ ਦੇ ਦਿੰਦਾ ਮੈਂ ਜਵਾਬ ਦੇ ਦਿੰਦਾ ਸੋ ਬਾਈ ਨੇਮ ਕਿੱਥੇ ਰਿਪੋਰਟ ਵਿੱਚ ਮੈਂ ਬੰਦਿਆਂ ਦੇ ਨਾਮ ਇਹਨਾਂ ਨੂੰ ਪੜ੍ਹ ਲਓ ਨਾਮ ਹੈ ਨਾ ਰਿਪੋਰਟ 'ਚ ਉਹ ਨਾਮ ਹੈ ਨਾ ਜੀ ਕਿਹੜੇ ਬੰਦੇ ਨੇ ਅਸੀਂ ਤਾਂ ਕਹਿੰਦੇ ਆ
ਫਿਰ ਪੁਲਿਸ ਵਾਲੇ ਨੇ ਜੇ ਉੱਥੇ ਐਕਸ਼ਨ ਲਿਆ ਮੈਂ ਤੁਹਾਨੂੰ ਦੱਸ ਦਿੰਦਾ ਰਿਪੋਰਟ ਦੇ ਵਿੱਚ ਪਰ ਜਿਹੜੀ ਗੱਲ ਇਹ ਆ ਲਿਖੀ ਹੋਈ ਹੈ ਸਾਰਾ ਕੁਝ ਜਿਹੜਾ ਇਕੱਠਾ ਕਰਕੇ ਪੁਲਿਸ ਜਿਹੜੀ ਪੰਜਾਬ ਦੇ ਸਾਰੇ ਉਸੇ ਗੱਲ ਤੇ ਆਏ ਆ ਵੀ ਬਾਦਲ ਫੈਮਿਲੀ ਇੱਕ ਮਿੰਟ ਇਹਨਾਂ ਨੇ ਰਿਪੋਰਟ ਵਿੱਚ ਨਾਮ ਤਾਂ ਨਸ਼ਰ ਕੀਤੇ ਆ ਨਾ ਕੇਪੀ ਸਿੰਘ ਜੀ ਮੈਂ ਖਾਸ ਗੱਲ ਕਲੀਅਰ ਕਰਾਂ ਰਿਪੋਰਟ ਦੇ ਵਿੱਚ ਨਾਮ ਤਾਂ ਨਸ਼ਰ ਕੀਤੇ ਆ ਨਾ ਡੀਆਈਜੀ ਖੱਟੜਾ ਤੁਸੀਂ ਐਸਆਈਟੀ ਦਾ ਸਵਾਗਤ ਕਰਦੇ ਹੋ ਐਸਆਈਟੀ ਬਣਾਉਣ ਦੇ ਸਵਾਗਤ ਕਰਦੇ ਹੋ ਬਿਲਕੁਲ ਐਸਆਈਟੀ ਨੇ ਰਿਪੋਰਟ ਦਿੱਤੀ ਬਿਲਕੁਲ ਸਹਿਮਤ ਹਾਂ ਨਹੀਂ ਨਹੀਂ ਜਿਹੜੀ ਐਸਆਈਟੀ ਨਵੀਂ ਬਣਾਉਣੀ ਉਹਦਾ ਸਵਾਗਤ ਕਰਦੇ ਹੋ ਐਸਆਈਟੀ ਦੇ ਬਣਾ ਚੁੱਕੇ ਜੀ ਸਾਰੀ ਉਹ ਰਿਪੋਰਟ ਵੀ ਆ ਚੁੱਕੀ ਹੈ ਜਿਹੜੀ ਹੁਣ ਬੰਦੇ ਨੇ ਸੀਬੀਆਈ ਜੋ ਕੇਸ ਵਾਪਸ ਲੈ ਕੇ ਐਸਆਈਟੀ ਬਣਾਉਣ ਦਾ ਸਵਾਗਤ ਕਰਦੇ ਹੋ ਉਹੀ ਸੈੱਟ ਰਹਿਣੀ ਹੈ ਕੋਈ ਉਹੀ ਸੈੱਟ ਰਹਿਣੀ ਹੈ ਕੇਪੀ ਜੀ ਸੈੱਟ ਨੇ ਤੇ ਆਪਣਾ ਕੰਮ ਕਰਤਾ ਰਿਪੋਰਟ ਦੇ ਵਿੱਚ ਨਾ ਰਿਪੋਰਟ ਦੇ ਵਿੱਚ ਜਸਟਿਸ ਰਣਜੀਤ ਸਿੰਘ ਨੇ ਸਾਫ਼ ਲਿਖਿਆ ਹੋਇਆ ਹੈ ਕਿ ਇੰਸੀਡੈਂਟਸ ਪੁਲਿਸ ਨੇ ਰਟੇ ਰਟਾਏ ਦੱਸੇ ਆ ਹਰ ਇੱਕ ਪੁਲਿਸ ਵਾਲੇ ਦੀ ਜੇ ਉਹਨੇ 50 ਪੁਲਿਸ ਵਾਲਿਆਂ ਨੂੰ ਕੀਤੀ ਹੈ ਨਾ ਉਹਨਾਂ ਦੀ ਵਿਟਨੈਸ 50 ਦੇ 50 ਪੁਲਿਸ ਵਾਲਿਆਂ ਨੇ ਇੱਕੋ ਗੱਲ ਉਹ ਭੁੱਲ ਗਏ ਉਹਨਾਂ ਨੂੰ ਕੋ ਫੋਨ ਆਇਆ ਜੀ ਹੁਣ ਸਾਨੂੰ ਯਾਦ ਨਹੀਂ ਮਤਲਬ ਇੱਕ ਰਟਾ ਰਟਾਇਆ ਬਿਆਨ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਜਿਹੜਾ ਬੰਦਾ ਹੈ ਜਿਹਨੇ ਗੋਲੀ ਚਲਾਈ ਹੈ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਟ ਇਹ ਇੱਦਾਂ ਹੀ ਹੁੰਦੀ ਹੈ ਕਾਰਵਾਈ ਜ਼ੀਰੋ ਇਨ ਕਰ ਲਏ ਬੰਦੇ ਠੀਕ ਹੈ ਇਹ ਜੇ ਅਕਿਊਜ਼ਡ ਨੇ ਡਿਊਰਿੰਗ ਟ੍ਰਾਇਲ ਪਤਾ ਲੱਗੇਗਾ ਵੀ ਗੋਲੀ ਕਿਸ ਤੋਂ ਚੱਲਣ ਦੀ ਉਮੀਦ ਠੀਕ ਠੀਕ ਹਾਂਜੀ ਮੈਂ ਜਿਹੜੀ ਖਾਸ ਗੱਲ ਜਿਹੜੀ ਇਹ ਮੇਰਾ ਕਹਿੰਦੇ ਨਾ ਜਿਹੜਾ ਮੇਨ ਮੁੱਦਾ ਆ ਗਈ ਰਿਪੋਰਟ ਫਰੋਡ ਹੋ ਗਿਆ ਫਰੋਡ ਹੋ ਗਿਆ ਮੈਂ ਦੱਸਣਾ ਭੁੱਲ ਗਿਆ ਕਿ ਜਿਹੜਾ ਖਹਿਰਾ ਸਾਹਿਬ ਨੇ ਨਾ ਉਹਨਾਂ ਨੂੰ ਮੈਂ ਆਪਦੀ ਲਾਈਫ 'ਚ ਕਦੇ ਨਹੀਂ ਮਿਲਿਆ ਮੇਰਾ ਨਾਰਕੋ ਟੈਸਟ ਵੀ ਕਰਾ ਸਕਦੇ ਆ ਜਸਟਿਸ ਰਣਜੀਤ ਸਿੰਘ ਨੂੰ ਤਾਂ ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਦੀ ਮੈਂ ਉਹਦਾ ਰਜਿਸਟਰਾਰ ਉਹਨਾਂ ਦੇ ਜਿਹੜੇ ਮਿਲੇ ਆ ਤੁਹਾਨੂੰ ਫਿਰ ਰਣਜੀਤ ਸਿੰਘ ਦਾ ਨਾਮ ਵੀ ਜ਼ਿਕਰ ਕੀਤਾ ਗਿਆ ਨਾ ਨਾ ਜੀ ਮੈਨੂੰ ਕੋਈ ਵੀ ਨਹੀਂ ਮਿਲਿਆ ਮੇਰਾ ਨਾਰਕੋ ਟੈਸਟ ਸਪਾਲ ਖੇਰੇ ਜ਼ਿਕਰ ਮੈਂ ਉਹ ਕਹਿੰਦਾ ਨਾਰਕੋ ਕਰਾ ਲਓ ਮੈਂ ਮੇਰਾ ਨਾਰਕੋ ਕਰਾ ਲਓ ਮੈਂ ਖੇਰੇ ਨੂੰ ਲਾਈਫ 'ਚ ਕਦੀ ਨਹੀਂ ਮਿਲਿਆ ਜਸਟਿਸ ਰਣਜੀਤ ਸਿੰਘ ਦੀ ਮੈਂ ਸ਼ਕਲ ਤੱਕ ਨਹੀਂ ਦੇਖੀ ਬਾਹਰ ਇਹਨਾਂ ਨੇ ਆਪਣੀ ਪੈਰਲਲ ਅਸੈਂਬਲੀ ਲਾਈ ਉਹਦਾ ਭਾਸ਼ਣ ਜਿਹੜਾ ਬਿਕਰਮ ਮਜੀਠੀਏ ਦਾ ਕੱਢ ਲਓ ਉਹ ਕਹਿੰਦਾ ਇਹ 3 ਜਨਪਥ ਦੇ ਵਿੱਚ ਰਿਪੋਰਟ ਲਿਖੀ ਗਈ ਹੈ ਫਿਰ ਈਸੜੂ ਦੀ ਕਾਨਫਰੰਸ 'ਚ ਸੁਖਬੀਰ ਬਾਦਲ ਦਾ ਭਾਸ਼ਣ ਕੱਢ ਕੇ ਦੇਖ ਲਓ ਮੀਡੀਆ 'ਚ ਆਇਆ ਕਿ ਇਹ 3 ਜਨਪਥ 'ਚ ਲਿਖੀ ਗਈ ਹੈ ਦਿੱਲੀ ਬੈਠ ਕੇ ਸੋਨੀਆ ਗਾਂਧੀ ਦੇ ਘਰ ਇਹ ਤਾਂ ਉਈ ਸੰਤੁਲਨ ਜਨਤਾ ਦੀ ਕਚਹਿਰੀ ਅੱਜ ਵੀ ਤੁਹਾਡਾ ਜਿਹੜਾ ਮਕਸਦ ਸਾਰਿਆਂ ਦਾ ਸਿੱਖਾਂ ਨੂੰ ਅੱਜ ਇੱਕ ਮੇਰੀ ਗੱਲ ਚੁਰਾਸੀ ਦੇ ਵਿੱਚ ਜਿਹੜੇ 2000 ਸਿੰਦਰ ਸਿੰਘ ਇੱਕ ਮਿੰਟ ਲਓ ਨਾ ਸੁਣ ਦਾ ਮਾਦਾ ਕੋਣ ਕਰਦੇ ਤੁਸੀਂ ਇੱਕ ਮਿੰਟ ਚੰਨਾ ਸਿੰਘ ਸਿੱਧੂ ਸਾਹਿਬ ਗੁਰਦੁਆਰੇ ਦੇ ਇੱਕ ਮਿੰਟ ਆਪਾਂ ਮੁੱਦਿਆਂ ਨੂੰ ਵੇਚਣਾ ਆਪਾਂ ਵੇਚਣਾ ਮਲਾਈ ਮੈਂ ਬੜੀ ਸਪਸ਼ਟ ਗੱਲ ਕਰਦਾ ਜਸਟਿਸ ਸਿੰਘ ਗੁਰਮੁਖ ਨਾਲ ਵੀ ਜੁੜ ਜਾਂਦੀ ਹੈ ਉਹਦੇ ਭਰਾ ਨੇ ਆਪ ਬਿਆਨ ਦਿੱਤਾ ਹੋਇਆ ਪਿਛਲੀ ਵਾਰੀ ਬਟ ਨਾਰਕੋ ਟੈਸਟ ਜੇ ਕਰਾਉਣਾ ਹੈ ਤੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਕਰਾਓ ਉਹਨਾਂ ਨੂੰ ਪੁੱਛੋ ਕੈਪਟਨ ਅਮਰਿੰਦਰ ਸਿੰਘ ਜੀ ਦਾ ਨਾਰਕੋ ਟੈਸਟ ਕਰਾਓ ਕਿ ਉਹਨਾਂ ਦਾ ਇੰਟੈਂਸ਼ਨ ਹੈ ਅਕਾਲੀ ਦਲ ਇਹ ਦੋਸ਼ੀਆਂ ਨੂੰ ਸਜ਼ਾ ਦਿੰਦੀ ਕਿ ਨਹੀਂ ਇਹ ਤੇ ਨਹੀਂ ਚਲੋ ਦੋਸ਼ੀ ਮੈਨੂੰ ਸਮਝ ਨਹੀਂ ਚਲੋ ਬਹੁਤ ਧੰਨਵਾਦ ਸਿੰਘ ਸਿੰਘ ਤੁਹਾਡਾ ਜਸੇ ਜੀ ਤੁਹਾਡਾ ਤਰਮਾਲ ਤੁਹਾਡਾ ਕੈਪਟਨ ਜਸੇ ਜੀ ਤੁਹਾਡਾ ਜੋ ਸਾਰਿਆਂ ਨੇ ਸੋਚਿਆ ਕਿਸ ਨੇ ਗੈਰ ਹਾਜ਼ਰ ਰਹਿ ਕੇ ਉੱਥੇ ਕੀ ਗਵਾਇਆ ਕਿਸ ਨੇ ਉੱਥੇ ਰਹਿ ਕੇ ਕੀ ਹਾਸਲ ਕੀਤਾ ਬਹਿਸ ਵਿੱਚ ਬੇਪਰਦਾ ਕੌਣ ਹੋਇਆ ਇਹ ਸਵਾਲ ਪੰਜਾਬ ਦੀ ਜਨਤਾ ਦੇ ਅੱਗੇ ਖੜਾ ਹੈਗਾ ਕਿਉਂਕਿ ਬਹਿਸ ਵਿੱਚ ਬੇਪਰਦਾ ਦੀ ਤਸਵੀਰ ਤੁਸੀਂ ਦੇਖ ਚੁੱਕੇ ਹੋ ਜੇ ਇਸ ਤੋਂ ਬਾਅਦ ਕਾਰਵਾਈਆਂ ਹੁੰਦੀਆਂ ਟ੍ਰਾਇਲ ਹੁੰਦੇ ਆ ਟਾਈਮ ਬਾਉਂਡ ਹੁੰਦਾ ਸਾਰਾ ਕੁਝ ਤੇ ਫਿਰ ਪਤਾ ਲੱਗ ਜਾਏਗਾ ਕਿਸ ਦੀ ਨੀਤ ਵਿੱਚ ਸ਼ਕਤੀ ਹੈਗੀ ਆ ਕਿਸ ਦੀ ਨੀਤ ਆ ਜਿਹੜੀ ਚਾਹੁੰਦੀ ਹੈਗੀ ਆ ਕਿ ਇਨਸਾਫ ਦਿੱਤਾ ਜਾਵੇ ਧੰਨਵਾਦ